Vahir dikkat karıza başmış. वाहेगुरु जी का खालसा वाहेगुरु जी की फतेह। आप जी दे नाल गलबात कर रहे हैं क्योंकि नौजवानों ने पूछा भी कई पुछते हैं भी तुहाडा पिंड किहड़ा ते ना की कई बारी गाउंदिया साडे नावां दा नहीं पता हुंदा ते ना मेरा नाम पलविंदर सिंह है ये मेरा वड्डा भाई है इहदा नाम सतविंदर सिंह है पिंड साडा पत्तड़कलां जिला जलंधर है पंजाब दुआबे दे विच साडा पिंड है जलंधर कपूरथला ते करतारपुर ये तिना शहरां दे सेंटर दे विच इह साडा पिंड आ पिंड पत्तड़कलां उत्थों छोटे हुंदे ही असीं कविता दा शौक हुंदा सी ते इहदा गुरद्वारे गुरु नानक देव जी दे गुरपुरब ते कविता पढ़नी फिर कल्ले कल्ले कविता पढ़दे पढ़दे मुड़ के असीं कविशरी पढ़न लग पए साढ़े पिंड चंगे चंगे प्रोग्रामा ते माझे विचों पिंड तुगलवाले दे जोगा सिंह जोगी बहुत मशहूर कविशर हन बड़िया उन्होंने किताबा लिखिया हन वो साढ़े पिंड आते होंगे सी ते उन्होंने कोल बहना ते उन्होंने देख देख के शौक हो गया भी जिदा ये गाउन जाते हैं असी भी इदा सोहना गाउन जाइए साढ़े ते भी रब ने चलो कृपा की ते गाउन लग पए सी उत्थे गाउंदे सी ते गाउंदिया गाउंदिया इदा वाहवा इलाके दे विच संगतां ने प्रेम बख्शिया ते उत्साह भी हो गया। उदों बाद जदों 1984 दा घल्लूघारा होया ते उस तों साल डेढ़ साल बाद मेरा क्लास फैलो सी साल ला के पिंड तों पिंड बसरामपुर उहदा ते उहदा नाम हैगा सरदार रणधीर सिंह उह इत्थे इंग्लैंड च आए सी ते इंग्लैंड तों वापस जदों पिंड मिलन गए ते साडे कोल फेर आए ते जदों असीं गाउंदे सी ते उहने कहा वी तुसीं जिहड़ा हदरबार साहब दे गीत गाउंदे आ वी इह गीतां दी टेप मैनूं भर के दिओ असीं उहनूं टेप भर के दित्ती ते उस वेले अपने स्वर्ण सिंह दा जागो गाई सी उसने कविशर ने बहुत वधिया ते उहदी स्वर्ण सिंह दी जागो जिहड़ी सी उह असीं उहनूं टेप दे विच रिकॉर्ड करके दित्ती ते उह इत्थे लियाया ते उस वेले जदों इत्थे जून 84 दे घल्लूघारे दा रोस मुजहरा हाइड पार्क च निकलदा हुंदा सी उहदे विच उहने उह टेप लाई ते काफ़ी नौजवानां ने संगतां ने उह पसंद कीती जागो टूरनामेंटां दे विच बहुत उह मशहूर होई फिर उसनूं उह कहिण लगे भी तुसीं इदां करो भी आपां इहनां मुंडिआं नूं सद लैंदे हां फिर साडे पिंड दे मुंडे जिहड़े सीगे उह फैडरेशन विच वी सीगे उहनां ने इदां प्रेम दे नाल कह लो कि साडे ते उपकार ही कीता उस वे रणधीर सिंह ने उन्होंने कहा उन्होंने फिर मिल के तो आ डरबी गुरु अर्जन देव जी गुरद्वारा सरदार सोहन सिंह प्रधान होंदे सी उदों सोहन सिंह संधु तो उन्होंने सानू स्पोंसर भेजी सी असीं इस डरबी की स्पोंसर दे उत्ते इत्थे इंग्लैंड दे विच आए जदों इंग्लैंड विच आए तो असीं पहला हफ्ता इत्थे दो हफ्ते असीं डरबी गुरु अर्जन देव गुरद्वारा बीका लाइया उदों बाद इन्हों फोन आया भी ये जथा सानू टेस्ट वास्ते भेजो जदों उन्होंने जथे का नाम पूछया तो गुरनाम सिंह शोकर होंदे सी उन चढ़ाई कर गए वह तो उन्हां नाल फोन ते गलबात हुंदी आ ते ना कदी ना ते असीं इंडिया दे विच ही दस्या सी ते ना ही इत्थे दस्या कदी फलाने फलाने ना साडे दा कविशरी जथा कहना ते सिंपल ही ना कोई एडे मशहूर ही हुंदे सी ते उन्हां ने कविशरी जथा आया सी प्रोग्राम करके ते आ जाना उन्होंने कहा भी जथे का नाम लिखाओ तो उन्हें सानू नहीं पूछया तो उन्हें यह कहता उही जथा जागो वाले इन्नी कु गल तो साडा नाम पै गया जागो वाला जथा तो फिर असी आण के पहलों स्वर्ण सिंह की लिखी हुई जागो गाउण ते साडा नाम यह पिया बाद दे विच फिर जगीर सिंह मस्त उन्होंने जागो गाई उदों भी बहुत वधिया गाई उन्होंने तो वह जागो फिर आण के फिर असी वह दुबारा रिकॉर्ड कराई तो इस करके साडा उदों तो फिर नाम जिहड़ा जागो वाला अज तक चली जाता तो इदा साडा जिहड़ा नाम सी वो पिया तो हुण तक महाराज की कृपा दे नाल जिथे भी संगतां याद करदे आ उत्थे असीं जांदे आ ते इक गल स्पष्ट आ साडे वल्लों कम्म कार करन वाले बंदे आ असीं फुल टाइम कम्म करदे दोवें असीं
ਅਤੇ ਵੀਕਐਂਡ 'ਤੇ ਜਿੱਥੇ ਵੀ ਕਿਤੇ ਸ਼ਹੀਦੀ ਸਮਾਗਮ ਹੋਵੇ ਜਾਂ ਕਿਸੇ ਦਾ ਘਰੇਲੂ ਪ੍ਰੋਗਰਾਮ ਹੋਵੇ ਜਾਂ ਕਿਸੇ ਕੋਈ ਗੁਰੂ ਘਰ ਦੇ ਪ੍ਰਬੰਧਕ ਸਾਨੂੰ ਯਾਦ ਕਰਨ ਅਤੇ ਉੱਥੇ ਜੀ ਸਰ ਕੇ ਜਾਈਦਾ ਅਤੇ ਮੰਗੀਦਾ ਕਿਸੇ ਤੋਂ ਹੈ ਨਹੀਂ ਅਤੇ ਦਿੱਤਾ ਜਿਹੜਾ ਮੋੜੀਦਾ ਨਹੀਂ। ਨਾ ਅਸੀਂ ਲਾਲਚ ਰੱਖਿਆ ਦਿਮਾਗ ਮਨ ਦੇ ਵਿੱਚ ਅਤੇ ਨਾ ਅਸੀਂ ਤਿਆਗੀ ਹਾਂ ਕਿ ਅਸੀਂ ਫਰੀ ਸੇਵਾ ਕਰਦੇ ਹਾਂ ਕਿਉਂਕਿ ਫਰੀ ਸੇਵਾ ਵੀ ਨਹੀਂ ਕਰ ਸਕਦੇ, ਬੜੇ ਖਰਚੇ ਆਉਂਦੇ, ਆਉਣ ਜਾਣ ਵੀ ਬੜਾ ਟਾਈਮ ਲੱਗਦਾ। ਇਸ ਕਰਕੇ ਜੋ ਤਿਲ ਫੁੱਲ ਸੰਗਤਾਂ ਦਿੰਦੀਆਂ ਉਹਦੇ ਉੱਤੇ ਅਸੀਂ ਆਪਣਾ ਬੜੇ ਖੁਸ਼ ਹੋ ਕੇ ਗੁਜ਼ਾਰਾ ਕਰਦੇ ਹਾਂ। ਜਿੱਥੇ ਸੇਵਾ ਲਈ ਕਹਿਣ ਆਪਾਂ ਤੱਤਪਰ ਹਾਂ ਅੱਜ ਤੱਕ, ਅਤੇ ਗਾਂਹ ਵੀ ਇਹੀ ਆਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਆ ਕਿ ਸੱਚੇ ਪਾਤਸ਼ਾਹ ਜਿੱਦਾਂ ਪਿਛਲਾ ਸਮਾਂ ਇੱਦਾਂ ਹੀ ਲੰਘਿਆ, ਇਸੇ ਤਰ੍ਹਾਂ ਹੀ ਸਾਡਾ ਸਮਾਂ ਜਿਹੜਾ ਹੈ ਉਹ ਆਉਣ ਵਾਲਾ ਵੀ ਮਹਾਰਾਜ ਲੰਘਾਉਣ। ਅਤੇ ਨਾਲ ਸਾਡੇ ਤੀਜਾ ਸਾਥੀ ਸਾਡਾ ਹਰਜੀਤ ਸਿੰਘ ਨਿਊ ਕੈਸਲ ਆ, ਉਹਦਾ ਕਾਰੋਬਾਰ ਬਹੁਤ ਠੀਕ ਆ ਅਤੇ ਉਹ ਕੋਈ ਵੀ ਕਿਸੇ ਵੀ ਪ੍ਰੋਗਰਾਮ ਤੋਂ ਕੋਈ ਵੀ ਪੈਸਾ ਨਹੀਂ ਲੈਂਦਾ ਉਹ, ਪਰ ਜਿੱਥੇ ਕਿਤੇ ਉਹਦੇ ਕੋਲ ਸਮਾਂ ਹੋਵੇ ਅਤੇ ਉਹ ਸਾਡੇ ਨਾਲ ਸੇਵਾ ਕਰਦਾ ਹੈ ਅਤੇ ਉਹਦਾ ਵੀ ਬਹੁਤ ਧੰਨਵਾਦ ਹੈ। ਅਤੇ ਸੰਗਤਾਂ ਦਾ ਬਹੁਤ ਧੰਨਵਾਦ ਆ ਕਿ ਜਿਹੜਾ ਸੰਗਤਾਂ ਪ੍ਰੇਮ ਦੇ ਨਾਲ ਸਾਨੂੰ ਅੱਜ ਤੱਕ ਸੁਣਦੀਆਂ ਅਤੇ ਸੁਣਨ ਵਾਸਤੇ ਬਹੁਤ ਹੀ ਉਤਸ਼ਾਹ ਦੇ ਨਾਲ, ਕਦੀ ਵਿਹਲ ਨਹੀਂ ਮਿਲਦਾ, ਸਦਾ ਹੀ ਅਸੀਂ ਜਿੱਦਾਂ ਬੋਕੀ ਹੋਈਦਾ ਅਤੇ ਆਪ ਸਗੋਂ ਕਈ ਵਾਰੀ ਬੇਨਤੀ ਕਰਕੇ ਵੀ ਨਹੀਂ ਪਾਈ ਆ ਸਾਨੂੰ ਆਪਣਾ ਰਿਸ਼ਤੇਦਾਰੀ ਦੇ ਵਿੱਚ ਆ ਵਿਆਹ ਆਇਆ ਜਾਂ ਅਖੰਡ ਪਾਠ 'ਤੇ ਜਾਣਾ, ਉਸ ਵਾਸਤੇ ਜਿੱਦਾਂ ਛੁੱਟੀ ਲੈਣ ਵਾਂਗੀ ਛੁੱਟੀ ਲਈਦੀ ਆ ਅਤੇ ਬਿਨਾਂ ਕਾਰਨ ਤੋਂ ਕਿਸੇ ਨੂੰ ਨਾਂਹ ਨਹੀਂ ਕਰੀਦੀ, ਚਾਹੇ ਪ੍ਰੋਗਰਾਮ ਛੋਟਾ ਹੋਵੇ ਅਤੇ ਚਾਹੇ ਪ੍ਰੋਗਰਾਮ ਵੱਡਾ ਹੋਵੇ। ਜਿੱਦਾਂ ਸਾਡਾ ਪਿੰਡ ਨਾ ਬਹੁਤ ਵੱਡਾ ਆ ਅਤੇ ਪੱਤਰ ਗੱਲਾਂ ਕਾਫੀ ਮਸ਼ਹੂਰ ਪਿੰਡ ਆ ਅਤੇ ਪਤਵੰਤੇ ਸੱਜਣ ਵੀ ਉੱਥੇ ਬਹੁਤ ਹੋਏ ਆ, ਪਲੇਅਰ ਬਹੁਤ ਤਕੜੇ ਤਕੜੇ ਹੋਏ ਆ ਸਾਡੇ ਪਿੰਡ ਦੇ, ਹੁਣ ਵੀ ਹੈਗੇ ਆ, ਬਹੁਤ ਵਧੀਆ ਮਤਲਬ ਪਰਫੋਰਮੈਂਸ ਆ ਉਹਨਾਂ ਦੀ। ਅਤੇ 1981 'ਚ ਨਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਡੇ ਪਿੰਡ ਪਹਿਲੀ ਵਾਰੀ ਗਏ 1981 27 ਸਤੰਬਰ ਨੂੰ, ਅਤੇ ਉਦੋਂ ਚੇਤਾ ਸਾਨੂੰ ਇੰਗਲੈਂਡ ਦੇ ਵਿੱਚੋਂ ਤਕਰੀਬਨ ਮੇਰਾ ਖਿਆਲ 3,000 ਰੁਪਈਆ ਉਸ ਸਮੇਂ ਬਹੁਤ ਵੈਲਿਊ ਰੱਖਦਾ ਸੀ, ਇੱਥੋਂ ਸ਼ਹੀਦੀ ਫੰਡ ਵਾਸਤੇ ਸੰਤਾਂ ਨੂੰ ਦਿੱਤਾ ਅਤੇ ਸੰਤਾਂ ਨੇ ਕਿਹਾ ਵੀ ਅਸੀਂ ਸ਼ਹੀਦਾਂ 'ਤੇ ਪਹੁੰਚਾ ਦਿਆਂਗੇ, ਯਾਨੀ ਕਿ ਬੜਾ ਉਦੋਂ ਉਤਸ਼ਾਹ ਸੀਗਾ। ਪਹਿਲੀ ਵਾਰੀ ਰੁਪਈਆਂ ਦਾ ਸੀ, ਉਦੋਂ ਬਹੁਤ ਰੇਟ ਵੀ ਇੰਨਾ ਹੁੰਦਾ ਸੀਗਾ ਅਤੇ ਪਰ ਉਹਦੀ ਵੈਲਿਊ ਬਹੁਤ ਸੀਗੀ ਪੈਸਿਆਂ ਦੀ। ਅਤੇ ਉਹ ਸੰਤ ਜੀ ਨੂੰ ਪੈਸੇ ਦਿੱਤੇ, ਪ੍ਰੋਗਰਾਮ ਲੱਗਿਆ ਅਤੇ ਇੰਨਾ ਵਧੀਆ ਸੰਤ ਜੀ ਨੇ ਪ੍ਰਚਾਰ ਕੀਤਾ ਨਾ, ਸਾਡੇ ਪਿੰਡ ਮੂਹਰੇ ਬਹਿ ਕੇ ਸੁਣਿਆ ਵੀ ਸਮਝ ਲਓ ਜਿੱਦਾਂ ਸਾਰਾ ਪ੍ਰਚਾਰ ਇੱਦਾਂ ਲੱਗਦਾ ਵੀ ਜਿੱਦਾਂ ਸਾਡੇ ਵਾਸਤੇ ਹੁੰਦਾ, ਜਿੱਦਾਂ ਸਾਨੂੰ ਬਹੁਤ ਟੰਬਿਆ ਉਹਨੇ ਪ੍ਰਚਾਰ ਨੇ। ਫਿਰ ਕਾਫੀ ਸੰਤਾਂ ਨਾਲ ਜਿੱਦਾਂ ਪ੍ਰੇਮ ਹੋ ਗਿਆ। ਫਿਰ ਤਕਰੀਬਨ 10 ਕੁ ਦਿਨ ਬਾਅਦ ਦੇ ਵਿੱਚ ਲਾਲਾ ਜਗਤ ਨਾਰਾਇਣ ਗੱਡੀ ਚੜ੍ਹ ਗਿਆ, ਉਸ ਤੋਂ ਬਾਅਦ 'ਚ ਸੰਤਾਂ ਦੇ ਬਰੰਟ ਨਿਕਲ ਗਏ, ਫਿਰ ਸੰਤ ਜੀ ਨੂੰ ਜੇਲ੍ਹ 'ਚ ਹੀ ਜਾਣਾ ਪਿਆ। ਸੰਤ ਜੀ ਜੇਲ੍ਹ 'ਚੋਂ ਬਾਹਰ ਆ ਕੇ ਤਕਰੀਬਨ ਫਿਰ ਆਪਣੇ ਪਿੰਡ ਆਏ ਆ ਕੋਈ 10-15 ਦਿਨਾਂ ਬਾਅਦ ਹੀ ਸਾਡੇ ਪਿੰਡ 'ਚ ਲਾਗੇ ਕੁਹਾਲਾ ਖਹਿਰਾ ਮੱਝਾ ਸਾਰੇ ਏਰੀਏ ਨੂੰ ਕਵਰ ਕੀਤਾ। ਉਸ ਤੋਂ ਬਾਅਦ ਦੇ ਵਿੱਚ ਫਿਰ ਸੰਤ ਜੀ ਦਾ ਪ੍ਰੋਗਰਾਮ ਇਸੇ ਸਾਲ ਅਪ੍ਰੈਲ ਦੇ ਵਿੱਚ ਤਕਰੀਬਨ 20 ਦਿਨ ਦਾ ਪ੍ਰੋਗਰਾਮ ਪਿੰਡ ਦਾ ਬਣਿਆ ਸੀਗਾ। ਉਦੋਂ ਕਿਹਾ ਸੰਗਤਾਂ ਵੀ ਬਹੁਤ ਲਾਹਾ ਲਵਾਂਗੇ ਸੰਤਾਂ ਤੋਂ ਵੀ ਪਿੰਡ ਕਥਾ ਕਰਨਗੇ। ਉਦੋਂ ਫਿਰ ਮੇਰਾ ਖਿਆਲ ਸੰਤ ਜੀ ਦੇ ਰਿਸ਼ਤੇਦਾਰ ਦੀ ਕਿਸੇ ਦੀ ਡੈਥ ਹੋ ਗਈ ਸੀ ਡਬਈ ਦੇ ਵਿੱਚ, ਅਤੇ ਉਹਦੇ ਚੱਕਰ ਦੇ ਵਿੱਚ ਕੋਈ ਬੰਬੇ ਜਾਣ 'ਚ ਸੰਤਾਂ ਨੂੰ ਘੇਰਾ ਘੂਰਾ ਵੀ ਪੈ ਗਿਆ। ਉਦੋਂ ਥੋੜ੍ਹਾ ਜਿਹਾ ਜ਼ਿਆਦਾ ਗੌਰਮੈਂਟ ਜ਼ਿਆਦਾ ਜਿੱਦਾਂ ਤੰਗੀ ਕਰਨ ਲੱਗ ਪਈ, ਉਦੋਂ ਬਾਅਦ 'ਚ ਵੀ ਮੋਰਚਾ ਲੱਗ ਗਿਆ ਵੀ ਮੁੜ ਕੇ ਸੰਤ ਜੀ ਸਾਡੇ ਪਿੰਡ ਨਹੀਂ ਆ ਸਕੇ। ਅਤੇ ਹੁਣ ਇਹ ਜਿਹੜਾ 78 ਦਾ ਸਾਕਾ ਹੋਇਆ ਸੀ ਉਹਦਾ ਕਰਕੇ ਵੀ 78 ਦੇ ਸਮੇਂ ਵੀ ਅਸੀਂ ਸ਼ਹੀਦੀ ਵਾਰਾਂ ਤਕਰੀਬਨ ਗਾਉਣ ਦਾ ਸਾਨੂੰ ਬੜਾ ਸ਼ੌਂਕ ਹੁੰਦਾ ਸੀ, ਉਦੋਂ ਵੀ ਗਰਮ ਗਰਮ ਗੀਤ ਉੱਥੇ ਗਾਈ ਜਾਣੇ। ਅਤੇ ਕਿਉਂਕਿ ਸੰਗਤਾਂ ਜਿਹੜੀਆਂ ਜਿੱਦਾਂ ਕੋਈ ਵੀ ਚੀਜ਼ ਹੈ ਨਾ ਸਮੇਂ ਦੀ ਜਿਹੜੀ ਇਹ ਲਾਈਕ ਕਰਦਾ, ਜਿੱਦਾਂ ਆਪਣੇ ਬੀਬੀਆਂ ਭੈਣਾਂ ਆ ਵੀ ਜੇ ਸੂਟ ਹੋਇਆ ਡਿਜ਼ਾਇਨ ਦਾ ਜਿਹੜਾ ਹੁਣ ਚੱਲਦਾ ਉਹ ਲੈਣ ਦੀ ਕੋਸ਼ਿਸ਼ ਕਰਦੀਆਂ, ਵਧੀਆ ਘਰ ਆਪਾਂ ਜਦੋਂ ਲੈਣਾ ਹੋਵੇ ਉਦੋਂ ਵੀ ਦੇਖਣਾ ਜਿਹੜਾ ਹੁਣ ਆ ਨਾ ਵਧੀਆ ਚੱਲਦਾ ਡਿਜ਼ਾਇਨ ਕੋਈ ਚੱਲਦਾ ਕਾਰਾਂ ਹਰੇਕ ਚੀਜ਼। ਇੱਦਾਂ ਜਿਹੜੀ ਹਿਸਟਰੀ ਵੀ ਆ ਸੰਗਤਾਂ ਉਹ ਸੁਣਨੀਆਂ ਚਾਹੁੰਦੀਆਂ ਫਰੈਸ਼, ਵੀ ਜਿਹੜੀ ਹੁਣ ਹੋਈ ਆ ਸਾਨੂੰ ਉਹ ਦੱਸਿਆ ਜਾਵੇ। ਅਤੇ ਉਹ ਤਕਰੀਬਨ ਪਰਮਾਤਮਾ ਨੇ ਕਿਰਪਾ ਕੀਤੀ ਸੀ, ਉਦੋਂ ਵੀ ਉੱਥੇ ਗੀਤ ਇੱਦਾਂ ਦੇ ਗਾਉਂਦੇ ਰਹੇ ਹਾਂ, ਫਿਰ 84 ਦੇ ਵਿੱਚ ਵੀ ਜਿੱਦਾਂ ਆਪਾਂ ਗੀਤ ਗਾਉਂਦੇ ਰਹੇ ਵੀ ਜਿੱਦਾਂ ਸਿੰਘ ਨੇ ਤੁਹਾਨੂੰ ਦੱਸਿਆ ਵੀ ਸਿੰਘ ਸਾਡੀ ਰਿਕਾਰਡ ਕਰਕੇ ਟੇਪ ਆਪਣਾ ਦੋਸਤ ਆ ਉਹ ਲੈ ਆਇਆ ਇੱਧਰ, ਅਤੇ ਉਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਿਆ। ਫਿਰ 1981 'ਤੇ ਜਦੋਂ ਤੁਹਾਨੂੰ ਸੰਤ ਜੀ ਸਾਡੇ ਪਿੰਡ ਆਇਆ ਉਦੋਂ ਤਕਰੀਬਨ 1 ਸਾਲ ਕੁ ਬਾਅਦ ਦੇ ਵਿੱਚ ਹੀ ਅਸੀਂ ਫਿਰ ਮਹੀਤੇ ਤੋਂ ਜਾ ਕੇ ਉਸੇ ਸਾਲ ਸ਼ਾਇਦ ਅੰਮ੍ਰਿਤ ਛੱਕ ਲਿਆ, ਦੋਵਾਂ ਭਰਾਵਾਂ ਨੇ ਅਸੀਂ ਇਕੱਠਿਆਂ ਨੇ ਅੰਮ੍ਰਿਤ ਛੱਕਿਆ, ਵਿਆਹ ਨਹੀਂ ਸਾਡੇ ਹੋਏ ਸੀ ਉਦੋਂ ਅਜੇ। ਅਤੇ ਉਦੋਂ ਤੋਂ ਲੈ ਕੇ ਫਿਰ ਗੁਰੂ ਦੀ ਕਿਰਪਾ ਦੇ ਨਾਲ ਆਪਾਂ ਅੱਜ ਤੱਕ
ਸੰਗਤਾਂ ਜਿੱਦਾਂ ਤਕਰੀਬਨ ਇੰਨੀ ਕਿਰਪਾ ਅਸੀਂ ਸਮਝਦੇ ਹਾਂ ਵੀ ਸਾਨੂੰ ਇੰਗਲੈਂਡ ਵਿੱਚ ਅਸੀਂ ਆਏ ਹਾਂ। ਮੇਰਾ ਖਿਆਲ ਆ ਵੀ ਵੱਡੀ ਕੰਟਰੀ ਵੀ ਕੋਈ ਜਿੱਦਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਅਮੈਰੀਕਾ ਅਤੇ ਯੂਰਪ ਤਾਂ ਬਹੁਤ ਵਾਰੀ ਗਏ ਹਾਂ, ਕਨੇਡਾ ਵੀ ਇੱਕ ਵਾਰੀ ਜਾਏ ਹਾਂ। ਅਤੇ ਹੁਣ ਯੂਰਪ ਵਿੱਚ ਜ਼ਿਆਦਾ ਜਾਣਾ ਪੈਂਦਾ ਕਿਉਂਕਿ ਆਪਾਂ ਨੂੰ ਹੁੰਦਾ ਵੀ ਜਿਹੜੀ ਸੰਗਤਾਂ ਸੱਦਦੀਆਂ ਆ ਹੁਣ ਕਨੇਡਾ ਅਮੈਰੀਕਾ ਵਾਲੀ ਜਿਹੜੇ ਆ ਉਹਨਾਂ ਸਿੰਘਾਂ ਨਾਲ ਬਹੁਤ ਵਾਰੀ ਉਹਨਾਂ ਦਾ ਸਾਡੇ ਨਾਲ ਸੰਪਰਕ ਹੁੰਦਾ ਵੀ ਸਾਡੇ ਕੋਲ ਆਓ ਅਤੇ ਜ਼ਰੂਰ ਇੱਥੇ ਪ੍ਰੋਗਰਾਮ ਦਿਓ, ਪਰ ਸਾਡੇ ਕੋਲੋਂ ਹੁੰਦਾ ਵੀ ਤਾਂ ਕਰਕੇ ਛੁੱਟੀਆਂ ਨਹੀਂ ਨਾ ਫਿਰ ਬਾਹਲੀਆਂ ਹੁੰਦੀਆਂ ਤਾਂ ਕਰਕੇ ਕੰਮਾਂ ਕਾਰ ਵਾਲੇ ਬੰਦੇ ਆ, ਚੰਗੀਆਂ ਵਧੀਆ ਕੰਪਨੀਆਂ 'ਚ ਸਾਡਾ ਜਿੱਦਾਂ ਕੰਮ ਆ ਅਤੇ ਉੱਥੇ ਛੁੱਟੀਆਂ ਆਪਾਂ ਜਿਹੜੀਆਂ ਤਕਰੀਬਨ ਉਹ ਦਿੰਦੇ ਉਹੀ ਲੈ ਸਕਦੇ, ਵਾਧੂ ਛੁੱਟੀਆਂ ਆਪਾਂ ਲੈ ਨਹੀਂ ਸਕਦੇ। ਜਿੱਦਾਂ ਬਾਕੀ ਸੰਗਤਾਂ ਜਿੱਦਾਂ ਕਿਰਪਾ ਕਰਨਗੀਆਂ ਕਿਰਤ ਤੋਂ ਬਿਨਾਂ ਵੀ ਤੁਹਾਨੂੰ ਪਤਾ ਵੀ ਗੁਰੂ ਸਾਹਿਬ ਨੇ ਪਹਿਲੇ ਨੰਬਰ 'ਤੇ ਆਪਾਂ ਨੂੰ ਕਿਹਾ ਵੀ ਆਪਣਾ ਕਿਰਤ ਜ਼ਰੂਰ ਕਰਨੀ ਆ ਜਦੋਂ ਦੇ ਇੰਗਲੈਂਡ 'ਚ ਆਏ ਹਾਂ। ਅਤੇ ਸੰਗਤਾਂ ਮਾਇਕ ਤੌਰ 'ਤੇ ਵੀ ਗੁਰੂ ਘਰਾਂ ਦੇ ਵਿੱਚ ਸੰਗਤਾਂ ਨੂੰ ਪਤਾ ਵੀ ਬਹੁਤ ਸਤਿਕਾਰ ਨਾਲ ਸਾਨੂੰ ਸੱਦਦੇ ਆ, ਤਕਰੀਬਨ ਜੇ 99% ਸਾਡੇ ਪ੍ਰੋਗਰਾਮ ਜਿਹੜੇ ਆ ਉਹ ਸੰਗਤਾਂ ਦੇ ਸੱਦੇ ਪੱਤਰ 'ਤੇ ਪਰਿਵਾਰਾਂ ਦੇ ਇੱਦਾਂ ਹੀ ਹੁੰਦੇ ਆ। ਸਾਨੂੰ ਲੋੜ ਨਹੀਂ ਪੈਂਦੀ ਵੀ ਕਿਸੇ ਨੂੰ ਅਸੀਂ ਕਹੀਏ ਵੀ ਸਾਡਾ ਪ੍ਰੋਗਰਾਮ ਬੁੱਕ ਕਰੋ ਵੀ ਬਿਜ਼ੀ ਇੰਨੇ ਰਹੀਦਾ। ਅਤੇ ਇਸ ਕਰਕੇ ਹੁਣ ਜਿਹੜੀ ਆਪਾਂ ਟੇਪ ਵੀ ਕੱਢ ਰਹੇ ਹਾਂ ਮਿਊਜ਼ਿਕ ਦੀ, ਪਹਿਲਾਂ ਵੀ ਅਸੀਂ ਚਾਹੁੰਦੇ ਹੁੰਦੇ ਵੀ ਜਿੰਨੀ ਜੋ ਕਿ ਅਸੀਂ ਹੈਗੇ ਜੇ ਕਿਸੇ ਦੇ ਕੰਮ ਆ ਸਕਦੇ ਹਾਂ। ਅਤੇ ਅਸੀਂ ਕਦੀ ਕਿਸੇ ਨਾਲ ਬਿਜ਼ਨਸ ਤੌਰ 'ਤੇ ਕਦੀ ਸੌਦੇਬਾਜ਼ੀ ਨਹੀਂ ਅਜੇ ਤੱਕ ਕੀਤੀ, ਨਾ ਪ੍ਰੋਗਰਾਮਾਂ 'ਤੇ ਕੀਤੀ ਆ ਵੀ ਤੁਸੀਂ ਕਿੰਨੇ ਪੈਸੇ ਦਿਓਗੇ ਅਤੇ ਫਿਰ ਆਉਣਾ ਤੁਹਾਡੇ, ਅਸੀਂ ਕਦੀ ਨਹੀਂ। ਅਤੇ ਜੇ ਸਾਡੇ ਕੋਲ ਜਿਹੜੇ ਸਾਡੇ ਗੀਤ ਵੀ ਕਿਸੇ ਨੂੰ ਪਸੰਦ ਆਉਂਦੇ ਅਸੀਂ ਕਹਿੰਦੇ ਜਿੱਥੇ ਮਰਜ਼ੀ ਜਦੋਂ ਮਰਜ਼ੀ ਰਿਕਾਰਡ ਕਰਾ ਲਓ, ਗਾਂਹ ਵੀ ਜਿਹੜਾ ਮਰਜ਼ੀ। ਜਿੱਦਾਂ ਹੁਣ ਆਹ ਪ੍ਰੋਗਰਾਮ ਸਾਡੇ ਚੱਲ ਰਿਹਾ ਗੀਤ, ਅਸੀਂ ਆ ਤਕਰੀਬਨ ਸਾਲ ਕੁ ਦੇ ਲੱਗੇ ਹੋਏ ਹਾਂ ਆਪਾਂ ਗੀਤ ਕੰਮਾਂ ਕਾਰਾਂ 'ਚੋਂ, ਟਾਈਮ ਉਹਨਾਂ ਨਿਕਲਦਾ ਪ੍ਰੋਗਰਾਮ ਵੀ ਲਾਉਣੇ ਅਤੇ ਉਹਨਾਂ ਨੂੰ ਵੱਖਰਾ ਕੇ ਆਪਾਂ ਜਿੰਨੇ ਕੁ ਵੀ ਗੀਤ ਆਪਾਂ ਕਰ ਸਕੇ ਹਾਂ ਅਤੇ ਉਹ ਕੀਤੇ ਆ। ਅਤੇ ਉਹ ਛੇਤੀ ਮੇਰਾ ਖਿਆਲ ਸੰਗਤਾਂ ਲਾਈਕ ਕਰਨਗੀਆਂ ਅਤੇ ਮਹੀਨੇ ਦੋਵਾਂ ਮਹੀਨਿਆਂ ਵਿੱਚ ਆਪਾਂ ਸਾਰੇ ਬਾਹਰ ਆ ਜਾਣੇ ਹਾਂ। ਉਸ ਤੋਂ ਬਾਅਦ 'ਚ ਜੇ ਸੰਗਤਾਂ ਨੇ ਚੰਗਾ ਆਪਾਂ ਨੂੰ ਰਿਸਪੋਂਸ ਦਿੱਤਾ, ਇਹਦੇ ਵਿੱਚ ਸਾਡਾ ਕੋਈ ਲਾਲਚ ਨਹੀਂ ਗਾ, ਦਿਲੋਂ ਕਹਿ ਰਹੇ ਅਸੀਂ ਕਹਿੰਦੇ ਵੀ ਹੁਣ ਤਕਰੀਬਨ 55 ਯੀਅਰ ਦਾ ਮੈਂ ਤਕਰੀਬਨ ਹੋ ਗਿਆ, ਅਸੀਂ ਚਾਹੁੰਦੇ ਵੀ ਜਿਹੜੀ ਆਵਾਜ਼ ਹੈ ਸੰਗਤਾਂ ਦੀ ਜਿਸ ਵੀ ਤਰੀਕੇ ਨਾਲ ਜਾਣੀ ਜਾ ਸਕਦੀ ਆ ਅਸੀਂ ਘੱਲਣ ਨੂੰ ਤਿਆਰ ਹਾਂ। ਉਹ ਅਸੀਂ ਤਾਂ ਪਾਉਂਦੇ ਹਾਂ ਵੀ ਅਸੀਂ ਇਹ ਨਾ ਉਹ ਚੀਜ਼ ਭੁੱਲ ਨਹੀਂ ਸਕਦੇ ਕਿਉਂਕਿ ਅਸੀਂ ਉਦੋਂ ਉੱਥੇ ਸੀ। ਜਿਹੜੇ ਬੰਦਿਆਂ ਨੇ ਨਹੀਂ ਦੇਖੀ ਉਹਨਾਂ ਨੂੰ ਉਹ ਸਿੰਪਲ ਲੱਗਦਾ, ਪਰ ਅਸੀਂ ਉਹ ਹਾਲਾਤ ਆਪ ਉੱਥੇ ਦੇਖੇ ਕਰਕੇ ਵੀ ਪਿੰਡਾਂ ਵਿੱਚ ਜਾ ਜਾ ਕੇ ਸਿੱਖੀ ਨੂੰ ਖਤਮ ਕਰਨ ਵਾਸਤੇ ਜਿਹੜੇ ਗੁਰੂ ਡੰਮ ਸਿੰਘ ਜਿਹੜੇ 78 ਵਾਲਾ ਸਾਕਾ ਵੀ ਉਹ ਨਿਰੰਕਾਰੀ ਜਿਹੜੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਨਾ ਬਹੁਤ ਪੁੱਠਾ ਪ੍ਰਚਾਰ ਕਰਦੇ ਸੀ। ਅਤੇ ਉਹ ਫਿਰ ਸੰਤਾਂ ਨੇ ਸੰਤ ਕਰਤਾਰ ਸਿੰਘ ਹੋਣਾ ਤੋਂ ਅਤੇ ਸੰਤ ਗੁਰਬਚਨ ਸਿੰਘ ਹੋਣਾ ਤੋਂ ਇਹ ਉਹਨਾਂ ਨੇ ਰੋਕਣੇ ਸ਼ੁਰੂ ਕੀਤੇ ਸੀ ਨਰਕ ਧਾਰੀਏ। ਅਤੇ ਫਿਰ ਸੰਤ ਜਰਨੈਲ ਸਿੰਘ ਹੋਣਾ ਬਾਰੇ ਤਾਂ ਹੱਦ ਆਤੀ ਹੋ ਗਈ ਜਦੋਂ 78 ਦੇ ਵਿੱਚ 13 ਸਿੰਘ ਸ਼ਹੀਦ ਹੋ ਗਏ। ਅਤੇ ਉਹ ਜਿਹੜੇ ਸਿੰਘਾਂ ਦੇ ਨਾਲ ਅਤੇ ਜਿਹੜੇ ਸਿੰਘਾਂ ਨੇ ਉੱਥੇ ਦੇਖਿਆ ਸੀ ਅੱਖੀਂ ਉਹਨਾਂ ਦੇ ਨਾਲ ਜਦੋਂ ਮਿਲ ਕੇ ਉਹਨਾਂ ਦੀਆਂ ਗੱਲਾਂ ਸੁਣਨੀਆਂ ਤਾਂ ਉਹ ਜਿੱਦਾਂ ਉਹ ਭੁੱਲਣ ਵਾਲੀ ਗੱਲ ਜਿਹੜੀ ਭੁੱਲਦੀ ਨਹੀਂ। ਅਤੇ ਉਹ ਜਿਹੜੇ ਸਿੰਘਾਂ ਨੇ ਜਿੱਦਾਂ ਬਦਲੇ ਲੈਣੇ ਸ਼ੁਰੂ ਕੀਤੇ ਅਤੇ ਉਹਨਾਂ ਦੇ ਵਿੱਚ ਵੀ ਜਦੋਂ ਨਾਰਕ ਧਾਰੀਆਂ ਨੂੰ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਸਿੰਘਾਂ ਨੇ ਫਿਰ ਸਜਾਵਾਂ ਦਿੱਤੀਆਂ ਅਤੇ ਉਹਨਾਂ ਦੇ ਵਿੱਚ ਵੀ ਇੱਕ ਵੱਡੇ ਦੇ ਨਾਲ ਦਾ ਸਿੰਘਾ ਕਲਾਸ ਫੈਲੋ ਮੁੰਡਾ ਸਾਡੇ ਪਿੰਡ ਦਾ ਹੀ, ਉਹ ਹੁਣ ਕਨੇਡਾ ਵਿੱਚ ਹੈ, ਅਤੇ ਉਹਨੂੰ ਵੀ ਪੁਲਿਸ ਨੇ ਫੜਿਆ। ਅਤੇ ਬਾਹਰੋਂ ਬੰਦੇ ਸੀਗੇ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਨੇ ਉਹਦੀ ਬਹੁਤ ਜ਼ਿਆਦਾ ਮਦਦ ਕਰਕੇ ਅਤੇ ਉਹਨਾਂ ਨੂੰ ਕੁੱਟ ਤੋਂ ਬਚਾਇਆ ਅਤੇ ਜੇਲ੍ਹ ਵਿੱਚ ਜਾਣ ਤੋਂ ਵੀ ਬਚਾਇਆ, ਉਹ ਬਚਾਅ ਹੋ ਗਿਆ ਉਹਦਾ। ਅਤੇ ਉਹ ਇੱਦਾਂ ਜਦੋਂ ਦੇਖੀਦਾ ਤਾਂ ਉਹ ਮੁੰਡੇ ਨੇ ਦੱਸਣਾ ਵੀ ਕਿੰਨਾ ਪੁਲਿਸ ਵਾਲੇ ਗਾਲਾਂ ਕੱਢਦੇ ਆ ਸਿੱਖਾਂ ਨੂੰ, ਕਿੰਨੀ ਬੇਇੱਜ਼ਤੀ ਕਰਦੇ ਆ, ਅਤੇ ਉਹਦਾ ਅਸਰ ਜਿਹੜਾ ਆ ਉਹ ਵੀ ਨਹੀਂ ਜਾਂਦਾ। ਜਿਹੜਾ 84 ਦਾ ਘੱਲੂਘਰ ਆ ਉਹ ਦੇਖ ਲਓ ਵੀ 29 ਮਈ ਨੂੰ ਮੇਰਾ ਘਰ ਸਾਡੇ ਪਾਪਾ ਜੀ ਜਾ ਕੇ ਆਏ ਅਤੇ ਉਹਨਾਂ ਨੇ ਇਹ ਦੱਸਿਆ ਸੀਗਾ ਵੀ ਜਾਣ ਦੇਈ ਜਾਂਦੇ ਆ ਅਤੇ ਬਾਹਰ ਪੁਲਿਸ ਬਹੁਤ ਆ ਉੱਥੇ, ਤਾਂ ਮਿਲਟਰੀ ਦੇ CRP ਵੀ ਦੂਰ ਦੂਰ ਬੈਠੀ ਆ ਵੀ ਪਤਾ ਨਹੀਂ ਕੀ ਹੋਊਗਾ। ਪਾਪੇ ਹੋਣੀ ਸਾਡੇ ਦੁਬਈ 'ਚੋਂ ਆਏ ਸੀਗੇ 1984 'ਚ, ਅਤੇ ਉਹ 4-5 ਦਿਨ 10 ਦਿਨ ਪਹਿਲਾਂ ਆਏ ਹੋਣੇ ਸ਼ਾਇਦ, ਵੀ ਉਦੋਂ 30 ਤਰੀਕ ਨੂੰ ਕਹਿੰਦੇ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ, ਨਾਲੇ ਵੀ ਸੰਤਾਂ ਦੇ ਦਰਸ਼ਨ ਕਰਕੇ ਆਊਂਗਾ ਕਿਉਂਕਿ ਉਹ ਦੁਬਈ 'ਚ ਰਹਿੰਦੇ ਸੀ, ਬਾਹਲਾ ਨਹੀਂ ਕਿ ਉਹਨਾਂ ਨੂੰ ਮੌਕਾ ਨਹੀਂ ਲੱਗਾ ਸੀ ਉਹ ਗੱਲ ਸਿੰਘ ਕਰਦਾ ਜੀ। ਉਹ ਉਦੋਂ ਫਿਰ ਜਿੱਦਾਂ ਆ ਗਿਆ ਮੁੜ ਕੇ 25-27 ਦਿਨ ਹੀ ਦੇਖ ਲਓ ਵੀ 1 ਜੂਨ ਨੂੰ ਉੱਥੇ ਅਟੈਕ ਹੋ ਗਿਆ ਅਤੇ 6 ਜੂਨ ਤੱਕ ਮਿਲਟਰੀ ਜਿਹੜੀ ਆ ਉਹ ਨਾ ਹਰ ਪਿੰਡ ਅਤੇ ਸ਼ਹਿਰ ਦੇ
दुआले उन्होंने कंट्रोल करफ्यू ला के कर लिया सी करके गौरमेंट जी है ना हूँ लोग कहें भी भुल जाना चाहिए भी भुल दे राजनीति पोलिटिशियन बंदे ये कहें पर जिन्हें बीती है वह ना तो भुल सकते हैं तो ना वो भुलनी चाहिए है हूँ एक बंदा हों देख के भुल जाता एक बंदा हों ना देख के भी नहीं भुलता ना वो जो हम 84 का अटैक आ अकाल तख्त साहब का जथेदार उत्थे अखी देखता सब कुछ हों पर सरकार के दबाव थले अपनी जान बचाने वास्ते जो सरकार ने कहा वो कह गया सिंह साहब कृपाल सिंह उन्हें कहता भी तोशा साना खाना भी ठीक आ कोठा साहब भी ठीक ठाक आ हरिमंदर साहब भी ठीक आ अकाल तख्त साहब की छत में कहता माड़ा जहा नुकसान हो तो आप फोटो देखा भी कि माड़ा जहा छे कुछ नहीं सोच इदा सी भी ये आस नहीं सी मिलटरी का अटैक अपने लैवल से बंद जिंदे भगवान से सज्जन कई उन्होंने जिदा असि काम करते खुद तो फिर घर न गए घरों ਸਾਡੇ ਪਿੰਡ ਦਾ ਸਰਪੰਚ ਸੀਗਾ ਹੋਰ ਇੱਦਾਂ ਹੋਰ ਮਤਲਬ ਗਾਂ ਤੋਂ ਟੈਲੀਫੋਨ ਬਹੁਤ ਘੱਟ ਹੁੰਦੇ ਸੀ ਹੱਥਾਂ ਵਾਲੇ ਤਾਂ ਕੀ ਹੋਣੇ ਉੱਦਾਂ ਵੀ ਘੱਟ ਹੀ ਹੁੰਦੇ ਸੀ ਅਤੇ ਸ਼ਾਮ ਦਾ ਪ੍ਰੋਗਰਾਮ ਬਣਾਇਆ ਵੀ ਆਪਾਂ ਕੋਈ ਬਹਿ ਕੇ ਸਲਾਹ ਬਲਾਹ ਕਰੀਏ ਉੱਥੇ ਤਕਰੀਬਨ ਜਦੋਂ ਇਕੱਠੇ ਹੋਏ ਨਾ ਸਾਡੇ ਪਿੰਡ ਤੋਂ ਮੀਲ ਇੱਕ ਦੂਸਰੇ ਪਾਸੇ ਹੋਰ ਪਿੰਡ ਵੀ ਸੀਗੇ ਸਨੇਵੇਂ ਸਨੇਵੇਂ ਲੋਕ ਤੁਰ ਤੁਰ ਕੇ ਜਾਂਦੇ ਰੋਡ ਕਰੋਸ ਕਰ ਲੈਣ ਦਿੰਦੇ ਪਰ ਰੋਡ 'ਤੇ ਚੜ੍ਹ ਨਹੀਂ ਦਿੰਦੇ ਸੀ ਤਕਰੀਬਨ ਇੰਨਾ ਪੁਲਿਸ ਮਿਲਟਰੀ ਆਉਂਦੀ ਸੀ ਉੱਥੇ ਇਕੱਠ ਰਾਤ ਨੂੰ ਬਹੁਤ ਵੱਡਾ ਹੋਇਆ ਸੀ ਅਤੇ ਉਹ ਕਹਿਣ ਲੱਗੇ ਵੀ ਦਰਬਾਰ ਸਾਹਿਬ ਨੂੰ ਆਪਾਂ ਚੱਲੀਏ ਅਤੇ ਉੱਥੇ ਸਿੰਘਾਂ ਨੇ ਕਿਹਾ ਵੀ ਉੱਧਰ ਨੂੰ ਜਾਣ ਨਹੀਂ ਦਿੰਦੇ ਉਹਨਾਂ ਨੇ ਵੀ ਮਾੜਾ ਮਾੜਾ ਪਤਾ ਲੱਗਦਾ ਸੀ ਵੀ ਉਹਨਾਂ ਰਾਹ 'ਚ ਹੀ ਰੋਕਦੇ ਆ ਹਰੇਕ ਨੂੰ ਉੱਥੋਂ ਕਰਕੇ ਆ ਗਏ ਹਾਂ ਅਤੇ ਰਾਤ ਨੂੰ ਅਤੇ ਅਗਲੇ ਦਿਨ ਸਵੇਰ ਨੂੰ ਨਾ ਕੀ ਹੋਇਆ ਜਲੰਧਰ ਸ਼ਹਿਰ 'ਚ ਕਰਫਿਊ ਲੱਗਾ ਸੀਗਾ ਅਤੇ ਜਿਹੜੀ ਪਸ਼ੂ ਰੱਖੇ ਹੁੰਦੇ ਨਾ ਉਹਨਾਂ ਨੂੰ ਖਾਣਾ ਦਾਣਾ ਜਿਹੜਾ ਬਾਹਰੋਂ ਜਾਣਾ ਹੁੰਦਾ ਸੀ ਉਹ ਜਾ ਨਹੀਂ ਸਕਦਾ ਸੀਗਾ ਅਤੇ ਉੱਥੋਂ ਥੋੜ੍ਹੇ ਜਿਹੇ ਕੁਛ ਲਾ ਲਿਆ ਨੇ ਨਾ ਪੁਲਿਸ ਵਾਲਿਆਂ ਨੂੰ ਲੈ ਕੇ ਅਤੇ ਟਰੱਕਾਂ ਵਾਲਿਆਂ 'ਚ ਲੈ ਕੇ ਕਹਿੰਦੇ ਆਪਾਂ ਚਲੋ ਆਪ ਹੀ ਜਾ ਕੇ ਪਿੰਡਾਂ ਦੇ ਵਿੱਚ ਤੂੜੀ ਜਿਹੜਾ ਤੂੜੀ ਦਾ ਟਰੱਕ ਭਰ ਲਿਆਈਏ ਜਿੱਦਾਂ ਖਰੀਦ ਲਿਆਈਏ ਫੀਡ ਜਿਹੜੀ ਹੁੰਦੀ ਪਸ਼ੂਆਂ ਨੂੰ ਪਾਉਣ ਵਾਲੀ ਉਹ ਆਪਾਂ ਜਾ ਕੇ ਲੈ ਆਉਂਦੇ ਹਾਂ ਉਹ ਜਦੋਂ ਲੈ ਕੇ ਆਏ ਤਾਂ ਲੋਕਾਂ ਦੇ ਵਿੱਚ ਰੋਸ ਸੀਗਾ ਉਹਨਾਂ ਨੇ ਪੁਲਿਸ ਵਾਲੇ ਦੋ ਤਿੰਨ ਜਿਹੜੇ ਉਹਨੇ ਫੜ ਲਏ ਕੁੱਟੇ ਵੀ ਰਫਲਾਂ ਵੀ ਖੋਲੇ ਜਾਣ ਦੀਆਂ ਅਤੇ ਉਹਨਾਂ ਨੇ ਖੋਹ ਕੇ ਸਾਡੇ ਪਿੰਡਾਂ ਵਿੱਚ ਸੁਨੇਹਾ ਕਰ ਦਿੱਤਾ ਤੁਹਾਨੂੰ ਪਤਾ ਲੋਕ ਸਾਰੇ ਉਦੋਂ ਤੇ ਤਤਪਰ ਹੁੰਦੇ ਵਿਹਲੇ ਹੁੰਦੇ ਸੀ ਦੇਖਦੇ ਸੀਗੇ ਉਦਾਸ ਸੀਗੇ ਦੁੱਖ ਸੀਗਾ ਸਾਰਿਆਂ ਨੂੰ ਅਸੀਂ ਵੀ ਸਾਰੇ ਉੱਧਰ ਨੂੰ ਭੱਜ ਗਏ ਅਤੇ ਉੱਥੇ ਪੁਲਿਸ ਨੂੰ ਵੀ ਪਤਾ ਲੱਗਣਾ ਹੀ ਸੀਗਾ ਉੱਥੇ ਥੋੜ੍ਹੀ ਪੁਲਿਸ ਵਾਲਿਆਂ ਨੂੰ ਵੀ ਝਗੜਾ ਝੁਗੜਾ ਜਿਹਾ ਹੋਇਆ ਚਲੋ ਪੁਲਿਸ ਵਾਲੇ ਵੀ ਫੜ ਲਿਆ ਕਈਆਂ ਨੇ ਵਰਦੀਆਂ ਲਾ ਕੇ ਮਤਲਬ ਮੈਂ ਤਾਂ ਤਰਲੇ ਵੀ ਪੁਲਿਸ ਵਾਲੇ ਵਾਕਫ ਵੀ ਸੀਗੇ ਕੁਛ ਬੰਦਿਆਂ ਨੇ ਪੁਲਿਸ ਵਾਲੇ ਛਡਾ ਤੇ ਵੀ ਜਾਓ ਤੁਸੀਂ ਉਹਨਾਂ ਨੇ ਜਾ ਕੇ ਮਿਲਟਰੀ ਭੇਜਤੀ ਅਤੇ ਅਸੀਂ ਮੁੜ ਕੇ ਪਿੰਡ ਨਹੀਂ ਆਏ ਸਾਡੇ ਪਿੰਡਾਂ 'ਚ ਜਿੱਥੇ ਜਿੱਥੇ ਬੰਦੇ ਗਏ ਸਾਰੇ ਮਿਲਟਰੀ ਆਈ ਸਾਡੇ ਪਿੰਡ ਦੇ ਬੰਦੇ ਵੀ ਫੜੇ ਉੱਥੇ ਉਹਨਾਂ ਨੇ ਕੁੱਟੇ ਵੀ ਅਸੀਂ ਮੈਂ ਸਾਡਾ ਸਾਰਾ ਪਿੰਡ ਬਾਹਰ ਕੱਢ ਲਿਆ ਅਸੀਂ ਦੂਸਰੇ ਮੈਂ ਤਾਂ ਨਹੀਂ ਹੱਥ ਆਇਆ ਦੂਸਰੇ ਲਾਗਲੇ ਪਿੰਡ 'ਚ ਚੱਲ ਗਏ ਸੀਗੇ ਫਿਰ ਅਸੀਂ ਤਕਰੀਬਨ ਮੇਰਾ ਖਿਆਲ 12-13 ਜੂਨ ਨੂੰ ਫਿਰ ਜਾਣੀ ਕਿ ਪੇਸ਼ ਹੋਣਾ ਪਿਆ ਸੀ ਕਿਉਂਕਿ ਪਸ਼ੂਆਂ ਨੂੰ ਪਾਣੀ ਨਹੀਂ ਪਿਲਾਉਣ ਦਿੰਦੇ ਸੀ ਪਿੰਡ 'ਚ ਸਾਰੇ ਤੰਗੀ ਸੀ ਕਿਸੇ ਨੂੰ ਇੱਦਾਂ ਉਹਨਾਂ ਪਰਾਂ ਜਾਣ ਨਹੀਂ ਦਿੰਦੇ ਕਹਿੰਦੇ ਬੰਦੇ ਪੇਸ਼ ਕਰੋ ਸਾਡੇ ਪਿੰਡ ਦੇ ਮੇਰਾ ਖਿਆਲ 5-6 ਬੰਦੇ ਅਸੀਂ ਹੋਣੇ ਆ ਹੋਰ ਇਲਾਕੇ ਦੇ ਵੀ 16-17 ਬੰਦੇ ਤਕਰੀਬ ਰਹੇ ਫਿਰ ਉਹਨਾਂ 'ਤੇ ਕੇਸ ਚੱਲਿਆ ਵੀ ਅਸੀਂ ਜੇਲ੍ਹ ਵਿੱਚ ਵੀ ਗਏ ਅਤੇ ਬਾਅਦ ਦੇ ਵਿੱਚ ਕੇਸ ਚੱਲਦਾ ਰਿਹਾ ਜਿੱਦਣ ਤਕਰੀਬਨ ਵੈਦਿਆ ਮਾਰਿਆ ਆ ਉਸ ਉਹ ਤੋਂ ਇੱਕ ਅੱਧਾ ਦਿਨ ਬਾਅਦ ਦੇ ਵਿੱਚ ਸ਼ਾਇਦ ਸਾਡਾ ਕੇਸ ਜਿਹੜਾ ਉਹ ਜੱਜ ਚੰਗਾ ਸੀਗਾ ਅਤੇ ਹਾਲਾਤ ਤੋਂ ਸਿੰਘਾਂ ਦੀ ਥੋੜ੍ਹੀ ਆਪਾਂ ਕਹਿ ਲਈਏ ਵੀ ਚੜ੍ਹਦੀ ਕਲਾ ਥੋੜ੍ਹਾ ਡਰ ਸੀਗਾ ਸਿੰਘਾਂ ਦਾ ਸਿੰਘ ਮੂਵਮੈਂਟ ਆਪਣੀ ਬਹੁਤ ਚੜ੍ਹਦੀ ਕਲਾ ਜਾ ਰਹੀ ਸੀ ਉਦੋਂ ਡਰ ਸੀਗਾ ਅਤੇ ਜੱਜ ਵੀ ਤਕਰੀਬਨ ਡਰਦੇ ਸੀਗੇ ਉਹਨਾਂ ਨੂੰ ਪਤਾ ਸੀ ਵੀ ਜੇ ਵੈਦਿਆ ਨਹੀਂ ਸੇਫ ਜੇ ਹੋਰ ਡਿੱਡੇ ਬੰਦੇ ਜਿਹੜੇ ਆ ਉਹ ਮਤਲਬ ਗੱਡੀ ਚੜੀ ਜਾਂਦੇ ਆ ਅਤੇ ਸਾਨੂੰ ਕੀ ਲੋੜ ਆ ਪੰਗੇ ਲੈਣ ਦੀ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਫਿਰ ਟਾਡਾ ਕਾਨੂੰਨ ਹੋਰ ਕਈ ਉਹਨਾਂ ਦਿਨਾਂ ਦੇ ਵਿੱਚ ਹੀ ਬਣਾਏ ਵੀ ਟਾਡਾ ਦਾ ਹੁੰਦਾ ਮੇਰਾ ਖਿਆਲ ਟੈਰੋਰਿਸਟ ਸਮਥਿੰਗ ਇੱਦਾਂ ਕੁਛ ਹੁੰਦਾ ਆਰਮ ਡਿਸਪਿਊਟ ਇੱਦਾਂ ਕੁਛ ਹੁੰਦਾ ਉਹਦਾ ਮਤਲਬ ਨਾ ਜਿਹੜੇ ਝਗੜਾ ਕਰਦੇ ਬੰਦੇ ਉਹਨਾਂ ਦੀ ਕਿਸੇ ਦੀ ਜ਼ਮਾਨਤ ਨਹੀਂ ਹੋ ਸਕਦੀ ਜੇ ਤੋਂ ਕਾਰਤੂਸ ਵੀ ਫੜਿਆ ਗਿਆ ਜੋ ਕੋਈ ਇੱਦਾਂ ਚੀਜ਼ ਫੜੀ ਜਾਂਦੀ ਹੈ ਨਾ ਤਾਂ ਉਹਦੀ ਜ਼ਮਾਨਤ ਨਾ ਹੋਵੇ ਪਰ ਸਿੰਘਾਂ ਦੀ ਫਿਰ ਚੜ੍ਹਦੀ ਕਲਾ ਥੋੜ੍ਹੀ ਰਹਿੰਦੀ ਸੀ ਉਦੋਂ ਫਿਰ ਕਈ ਤਰ੍ਹਾਂ ਜ਼ਮਾਨਤਾਂ ਗਈ ਹੁਣ ਯੂਰਪ ਦੇ ਵਿੱਚ ਸਿੰਘ ਰਹਿ ਰਹੇ ਉਹਨਾਂ ਨੂੰ ਪਤਾ ਵੀ ਜ਼ਮਾਨਤਾਂ ਉਹਨਾਂ ਦੀਆਂ ਗੁਰੂ ਦੀ ਕਿਰਪਾ ਨਾਲ ਕਿਸ ਤਰ੍ਹਾਂ ਵੀ ਪਰਮਾਤਮਾ ਵੀ ਬਥੇਰਾ ਬੇਅੰਤ ਆ ਉਹ ਕਿਸ ਤਰ੍ਹਾਂ ਡਰਦੇ ਅਧੀਨ ਹੋਵਾ ਕੇ ਬੰਦੇ ਜਿਉਂਦੇ ਆ ਉਹਨਾਂ ਨੂੰ ਪਤਾ ਕਿਉਂਕਿ ਕਾਨੂੰਨ ਜਿਹੜਾ ਆ ਨਾ ਕਾਨੂੰਨ ਗੌਰਮੈਂਟ ਧੱਕਾ ਵੀ ਕਰਦੀ ਆ ਪਰ ਜਦੋਂ ਫਿਰ ਸਿੰਘਾਂ ਦੀ ਜੇ ਚੜ੍ਹਦੀ ਕਲਾ ਹੋਵੇ ਨਾ ਬੇਈਮਾਨੀ ਨਾ ਹੋਵੇ ਮਤਲਬ ਪੂਰੇ ਇਮਾਨਦਾਰੀ ਨਾਲ ਬੰਦਾ ਜਦੋਂ ਸੀਸ ਤਲੀ 'ਤੇ ਰੱਖ ਕੇ ਕੰਮ ਕਰਦਾ ਤਾਂ ਉਦੋਂ ਗੌਰਮੈਂਟ ਡਰਦੀ ਵੀ ਆ ਇਸ ਕਰਕੇ ਉਹ ਬੰਦੇ ਬਹੁਤ ਜ਼ਿਆਦਾ ਫਿਰ ਤਕਰੀਬਨ ਉਦੋਂ ਬਾਹਰ ਬੂਰ ਵੀ ਆਏ ਪਰ ਸਿੱਖਾਂ ਦੇ ਵਿੱਚ ਉਸ ਸਮੇਂ ਵੀ ਹੁਣ ਵੀ ਬਹੁਤ ਜੋਸ਼ ਹੈਗਾ ਅਜੇ ਵੀ ਇਸ ਕਰਕੇ ਉਹ ਜਿਹੜੇ ਹਾਲਾਤ ਅਸੀਂ ਦੇਖੇ ਆ ਸੁਣੇ ਆ ਦਿਲੋਂ ਲੈ ਕੇ
ਤੇ ਤਕਰੀਬਨ ਕਹਿ ਲਓ ਵੀ ਅਸੀਂ 86 ਦੀ ਤੁਹਾਨੂੰ ਦੱਸਿਆ ਨਾ ਵੀ ਆਏ ਹਾਂ, ਅਸੀਂ ਕੋਈ ਬਿਜ਼ਨਸ ਵੀ ਆਪਣਾ ਸੈਟਅਪ ਕਰ ਸਕਦੇ, ਸਾਡੇ ਨਾਲ ਦੇ ਵੀ ਬਿਜ਼ਨਸਮੈਨ ਹੈਗੇ ਬੰਦੇ ਸਾਨੂੰ ਹੈਲਪ ਵੀ ਦੇ ਸਕਦੇ ਸੀ, ਪਰ ਅਸੀਂ ਸਾਰਿਆਂ ਨੂੰ ਪਤਾ ਆ ਵੀ ਅਸੀਂ ਨਹੀਂ, ਅਸੀਂ ਕਿਹਾ ਵੀ ਅਸੀਂ ਤਾਂ ਗੀਤ ਗਾਉਣੇ ਆ। ਜਿਹੜੀ ਬਹੁਤੇ ਕਈ ਲੋਕ ਇੱਦਾਂ ਕਹਿਣ ਦੇ ਸੁਣੇ ਵੀ ਸੰਤ ਜੀ ਦਰਬਾਰ ਸਾਹਿਬ ਕਾਹਤੋਂ ਬੈਠੇ ਸੀਗੇ, ਹਥਿਆਰ ਰੱਖਦੇ ਸੀਗੇ, ਅਤੇ ਉਹਨਾਂ ਗੱਲਾਂ ਦੇ ਤਕਰੀਬਨ ਸੰਤਾਂ ਨੇ ਪਹਿਲੋਂ ਹੀ ਜਵਾਬ ਦਿੱਤੇ ਆ, ਬਹੁਤ ਪਹਿਲੋਂ ਟੇਪਾਂ ਦੇ ਵਿੱਚ ਸੁਣ ਸਕਦੇ, ਜੇ ਕਿਸੇ ਕੋਲ ਨਾ ਹੋਣ ਸਾਨੂੰ ਜਦੋਂ ਮਰਜ਼ੀ ਫੋਨ ਕਰਕੇ ਦੱਸ ਆ। ਅੱਜ ਕੱਲ੍ਹ ਮੀਡੀਆ ਉਹਦੇ ਵਿੱਚ ਭਾਵੇਂ ਤੁਸੀਂ ਕਿਸੇ ਨੂੰ ਟੈਕਸਟ ਕਰਦੇ ਹੋ ਜਾਂ ਜਿੱਦਾਂ ਮਰਜ਼ੀ ਈਮੇਲ ਕਰਕੇ ਭੇਜ ਸਕਦੇ ਹਾਂ। ਹੁਣ ਕਈ ਵਾਰੀ ਕਿਹਾ ਸੀ, ਇੱਕ ਕੁਐਸਚਨ ਆਉਂਦਾ ਹੁੰਦਾ ਸੀ ਵੀ ਸੰਤ ਜੀ ਲੁੱਕ ਕੇ ਬੈਠੇ ਆ ਅੰਦਰ, ਇਹ ਇੰਦਰਾ ਵੱਲੋਂ ਵੀ ਬਿਆਨ ਸੀ, ਦਰਬਾਰਾ ਸਿੰਘ ਵੱਲੋਂ ਵੀ ਬਿਆਨ ਸੀਗਾ, ਕਹਿਣ ਲੱਗਾ ਬਾਹਰ ਆਊਗਾ ਤਾਂ ਫੇਰ ਇਹਨੂੰ ਦੱਸਾਂਗੇ, ਇੱਥੇ ਬੈਠਾ ਗੱਲਾਂ ਕਰੀ ਜਾਂਦਾ, ਸਿੱਖਾਂ ਦੇ ਹੱਕਾਂ ਦੀਆਂ ਗੱਲਾਂ ਅੰਦਰ ਬੈਠਾ ਕਰਦਾ ਤੇ ਬਾਹਰ ਆ ਕੇ ਗੱਲ, ਬਾਹਰ ਜਦੋਂ ਆਇਆ ਤਾਂ ਫੇਰ ਇਹਨੂੰ ਦੱਸਾਂਗੇ। ਸੰਤਾਂ ਨੇ ਉੱਥੇ ਚੈਲੰਜ ਕੀਤਾ ਸੀ, ਇੱਕ ਬਹੁਤ ਤਕੜਾ ਚੈਲੰਜ। ਸੰਤ ਕਹਿੰਦੇ ਸੀਗੇ ਵੀ ਤੁਸੀਂ ਕਹਿੰਦੇ ਲੁੱਕ ਕੇ ਬੈਠਾ ਤੇ ਮੈਂ ਬੈਠਾ ਦਰਬਾਰ ਸਾਹਿਬ 'ਚ, ਦਰਬਾਰ ਸਾਹਿਬ ਤੋਂ ਮੈਂ ਜਾ ਕੇ ਇੱਥੋਂ ਤੁਰ ਕੇ ਅਤੇ ਦਿੱਲੀ ਗੁਰਦੁਆਰੇ ਜਾਂ ਉੱਥੇ ਦਿੱਲੀ ਸਟੇਜ ਲਾ ਕੇ ਬੋਲ ਕੇ ਆਊਂਗਾ, ਬੋਲ ਕੇ ਦਿਲ ਟਾਈਮ ਦੱਸ ਕੇ ਵੀ ਮੈਂ ਇੰਨੇ ਵਜੇ ਇਸ ਤਰੀਕ ਨੂੰ ਦਿੱਲੀ ਦੇ ਵਿੱਚ ਸਟੇਜ 'ਤੇ ਬੋਲੂੰਗਾ, ਜਾਊਂਗਾ ਅਤੇ ਉੱਥੋਂ ਆ ਜਾਊਂਗਾ, ਬੋਲ ਕੇ ਆ ਜਾਊਂ, ਜੇ ਰਸਤੇ ਵਿੱਚ ਗੌਰਮੈਂਟ ਮੈਨੂੰ ਫੜ ਲਵੇ ਅਤੇ ਗੌਰਮੈਂਟ ਜੋ ਮਰਜ਼ੀ ਮੈਨੂੰ ਕਰ ਦੇਵੇ, ਮੇਰਾ ਕੋਈ ਕੇਸ ਨਹੀਂ ਹੋਊਗਾ, ਭਾਵੇਂ ਮੈਨੂੰ ਸ਼ਹੀਦ ਕਰ ਲਵੇ, ਫੜ ਲਵੇ, ਮਾਰ ਲਵੇ, ਜੇਲ੍ਹ ਦੇ ਦੇਵੇ, ਕੋਈ ਗੱਲ ਨਹੀਂ, ਪਰ ਜੇ ਮੈਂ ਉੱਥੋਂ ਆ ਗਿਆ ਤਾਂ ਫੇਰ ਦਰਬਾਰ ਸਾਹਿਬ ਆ ਗਿਆ, 300-400 ਕਿਲੋਮੀਟਰ 800 ਕਿਲੋਮੀਟਰ ਜਾ ਕੇ ਆ ਗਿਆ, ਟਾਈਮ ਦੱਸ ਕੇ, ਅਤੇ ਜੇ ਨਾ ਫੜ ਹੋਇਆ ਤਾਂ ਜੇ ਕੋਈ ਗੱਲ ਤਾਂ ਫਿਰ ਪਹਿਲਾਂ ਲਿਖ ਕੇ ਦਿਓ ਵੀ ਫਿਰ ਸਾਰੀਆਂ ਮੰਗਾਂ ਮੰਨੀਆਂ ਪੈਣਗੀਆਂ, ਗੌਰਮੈਂਟ ਸਿਲੰਡਰ ਹੋ ਗਈ ਸੀ ਨਹੀਂ ਕਰ ਸਕੀ। ਨੰਬਰ 2, ਫਿਰ ਇੱਕ ਲਾਲੀ ਜਗਤ ਨਰਾਇਣ ਨੇ ਪੇਪਰ ਦੇ ਵਿੱਚ ਦਿੱਤਾ, ਕਹਿੰਦਾ ਸੋਨੇ ਦੇ ਮੰਦਰ 'ਚ ਸੰਤ ਜਰਨੈਲ ਸਿੰਘ ਬੈਠਾ ਆ ਆਨੰਦ ਮਾਣਦਾ, ਉੱਥੇ ਟੋਰ ਨਾਇਸ਼ ਸੰਤ ਕਹਿਣ ਲੱਗੇ ਵੀ ਜੇ ਤੇਰੇ ਪੇ ਨੇ ਕੋਈ ਬਣਾ ਕੇ ਦਿੱਤਾ ਤੇ ਤਾਂ ਵੀ ਗੱਲ ਕਰੇ, ਸਾਡੇ ਪੇ ਦਾ ਮੰਦਰ ਹੈ, ਆਪਣੇ ਪਿਓ ਦੀ ਪ੍ਰੋਪਰਟੀ 'ਚ ਸਾਰੇ ਰਹਿੰਦੇ ਆ, ਗੁਰੂ ਦੇ ਘਰ ਬੈਠੇ ਹਾਂ ਅਸੀਂ, ਸਾਡੇ ਪਿਤਾ ਨੇ ਬਣਾ ਕੇ, ਸਾਡੇ ਪਿਤਾ ਦੀ ਆ ਇਹ ਪ੍ਰੋਪਰਟੀ, ਅਸੀਂ ਆਪਣੇ ਪਿਤਾ ਦੀ ਪ੍ਰੋਪਰਟੀ 'ਚ ਬੈਠੇ ਹਾਂ। ਨੰਬਰ 3, ਤੁਸੀਂ ਦੱਸੋ ਜਿੰਨੇ ਗੁਰੂ ਸਾਹਿਬਾਂ ਦੇ ਅਸਥਾਨ ਆ, ਗੁਰੂ ਗੋਬਿੰਦ ਸਿੰਘ ਸਾਹਿਬ ਅਨੰਦਪੁਰ ਸਾਹਿਬ ਲੜਾਈਆਂ ਲੜੀਆਂ, 6ਵੇਂ ਪਾਤਸ਼ਾਹ ਨੇ ਕਾਲਤਾ ਸਾਹਿਬ ਅਤੇ ਆਪਣੀ ਪੁੱਤਰੀ ਬੀਬੀ ਬੀਰੋ ਜੀ ਦੇ ਆਨੰਦ ਕਾਰਜ 'ਤੇ ਉਹਨਾਂ ਨੂੰ ਆਨੰਦ ਕਾਰਜ ਬਾਹਰ ਕਰਨਾ ਪਿਆ, ਵਿਆਹ 'ਤੇ ਹਮਲਾ ਕੀਤਾ ਮੁਗਲਾਂ ਨੇ। ਦੱਸੋ ਗੁਰੂ 'ਤੇ ਜਿਹੜੀਆਂ ਗੌਰਮੈਂਟਾਂ ਹਮਲਾ ਕਰ ਸਕਦੀਆਂ, ਗੌਰਮੈਂਟਾਂ ਤਾਂ ਉੱਦਾਂ ਦੀਆਂ ਤੁਰੀਆਂ ਹੁੰਦੀਆਂ, ਗੁਰੂ ਦੀ ਪੁੱਤਰੀ ਦੇ ਵਿਆਹ 'ਤੇ ਹਮਲਾ ਕੀਤਾ ਉਹਨਾਂ ਨੇ ਵੀ ਜੇ ਵਿਆਹ ਦੇ ਵਿੱਚ ਸਿੱਖ ਜਿਹੜੇ ਇਕੱਠੇ ਹੋਏ ਹੋਣੇ ਆ ਤਾਂ ਮਾਰ ਦੇਵਾਂਗੇ, ਅਤੇ ਗੁਰੂ ਸਾਹਿਬ ਨੇ 34,000 ਅਤੇ 900 ਬੰਦਾ ਮਾਰਿਆ ਸੀ, ਇਹਨਾਂ ਦਾ 7,000 ਚੜ੍ਹ ਕੇ ਆਇਆ ਸੀ, 6,000 ਅਤੇ 900 ਮਾਰਿਆ ਸੀ 3.5 ਘੰਟੇ 'ਚ, 3.5 ਘੰਟੇ 'ਚ ਇਹਨਾਂ ਨੂੰ ਸਾਰਿਆਂ ਨੂੰ ਸਮਾਪਤ ਕਰਕੇ ਨਾ, ਅਤੇ ਵਿਆਹ ਤਾਂ ਭਾਵੇਂ ਬਾਹਰ ਕਰਨਾ ਪਿਆ ਸੀ, ਦਰਬਾਰ ਸਾਹਿਬ 'ਤੇ ਆਏ ਸੀ ਵੀ ਆਏ ਵੀ ਅੰਦਰ ਦਰਬਾਰ ਸਾਹਿਬ 'ਚ, ਉਹ ਹੀ ਕੰਮ ਇਹ ਹੁਣ ਕਰਦੇ ਆ, ਆਪੇ ਹੀ ਕਰੀ ਜਾਂਦੇ ਆ, ਆਪੇ ਹੀ ਸਵਾਲ ਕਰੀ ਜਾਂਦੇ, ਆਪੇ ਜਵਾਬ ਦੇ ਜਾਂਦੇ, ਇਹ ਸਾਰੀਆਂ ਗੱਲਾਂ ਦਾ ਸੰਤਾਂ ਨੇ ਪਹਿਲੇ ਉੱਤਰ ਦਿੱਤਾ ਵੀ ਅਸੀਂ ਆਪਣੇ ਪਿਤਾ ਦੀ ਪ੍ਰੋਪਰਟੀ 'ਚ ਬੈਠੇ ਹਾਂ, ਸਾਨੂੰ ਕਿਸੇ ਦਾ ਡਰ ਕੋਈ ਨਹੀਂਗਾ, ਅਤੇ ਡਰ ਵਾਸਤੇ ਉਹਨਾਂ ਦੱਸਿਆ ਵੀ ਮੈਂ 400 ਕਿਲੋਮੀਟਰ ਜਾਊਂਗਾ, 400 ਕਿਲੋਮੀਟਰ ਮੁੜ ਕੇ ਆਜੂੰਗਾ, ਰਸਤੇ 'ਚ ਫੜ ਲਓ ਭਾਵੇਂ ਸ਼ਹੀਦ ਕਰ ਦਿਓ, ਪਰ ਜੇ ਤੁਸੀਂ ਨਾ ਫੜ ਸਕੇ ਟਾਈਮ ਮੈਂ ਦੱਸੂ, ਤਰੀਕ ਦੱਸੂਗਾ, ਅਤੇ ਫਿਰ ਪਹਿਲੋਂ ਲਿਖ ਕੇ ਦਿਓ, ਮੰਗਾਂ ਮੰਨਣੀਆਂ ਪੈਣਗੀਆਂ। ਦਰਬਾਰਾ ਸਾਹਿਬ ਨੇ ਕਿਹਾ ਸੀ ਵੀ ਪਿੰਡਰਾਂਵਾਲਾ ਬਾਹਰ ਆਵੇ, ਸੰਤਾਂ ਨੇ ਕਿਹਾ ਸੀ ਵੀ ਤੂੰ ਮੁੱਖ ਮੰਤਰੀ ਦਾ ਅਹੁਦਾ ਛੱਡ ਦੇ, ਗੌਰਮੈਂਟ ਦੀ ਸਪੋਰਟ ਜਿਹੜੀ ਹੈ ਨਾ ਤੈਨੂੰ, ਉਹ ਤੂੰ ਛੱਡ ਦੇ ਅਤੇ ਜਿੱਥੇ ਕਹੇਗਾ ਤੂੰ ਆ ਜਾਵਾਂਗੇ ਅਸੀਂ, ਅਤੇ ਫਿਰ ਦੇਖ ਲਈ ਤੂੰ। ਕਹਿੰਦੇ 150 ਬੰਦਾ, ਉਦੋਂ 150 ਬੰਦਾ ਕਹਿੰਦੇ ਤੂੰ ਸਕਿਉਰਟੀ ਦਾ ਰੱਖਦਾ ਨਾਲ, ਛਾਤੀ ਤੇਰੀ ਧੜ ਧੜਕ ਵੱਜਦੀ ਆ, ਕਹਿੰਦੇ ਬਾਹਰ ਨਿਕਲਦਾ ਨਹੀਂ ਤੂੰ, ਕਹਿੰਦੇ ਤੂੰ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਅਤੇ ਕਰੀ ਜਿੱਥੇ ਕਹੇ ਸੜਕ 'ਤੇ ਆਊਂ, ਪਿੰਡਰਾਂਵਾਲਾ ਤੈਨੂੰ ਇਕੱਲਾ ਮਿਲੂ ਆ ਕੇ, ਟੇਪਾਂ ਦੇ ਵਿੱਚ ਆ, ਕਿਉਂਕਿ ਇਹ ਜਿਹੜੀਆਂ ਨਾ ਸਰਕਾਰ ਦੇ ਜਿਹੜੇ ਬੰਦੇ ਹੈ ਨਾ, ਸਰਕਾਰ ਦੀ ਬੋਲੀ ਬੋਲਣ ਵਾਲੇ ਆ, ਅਤੇ ਸਿੱਖੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ, ਜਿਹਨਾਂ ਨੂੰ ਉੱਦਾਂ ਸਿੱਖੀ ਤੋਂ ਗੁਰੂ ਘਰਾਂ ਤੋਂ ਲਾਹਾ ਲੈਣਾ ਚਾਹੁੰਦੇ ਆ ਉਹ, ਵੀ ਅਸੀਂ ਇਹਨਾਂ ਨੂੰ ਯੂਜ਼ ਕਰੀ ਜਾਈਏ, ਅਤੇ ਪਰ ਉੱਦਾਂ ਸਿੱਖੀ ਸਿਧਾਂਤਾਂ 'ਤੇ ਪਹਿਰਾ ਦੇਣਾ ਉਹਨਾਂ ਨੂੰ ਔਖਾ ਲੱਗਦਾ, ਅਤੇ ਉਹ ਇਹੋ ਜਿਹੀਆਂ ਜਿਹੜੀਆਂ ਗੱਲਾਂ ਆ ਉਹ ਕਰਦੇ ਆ ਜੀ, ਉਹਨੂੰ ਦਰਬਾਰ ਸਾਹਿਬ ਨਹੀਂ ਸੀ ਹੋਣਾ ਚਾਹੀਦਾ, ਉਹਨੂੰ ਇੱਦਾਂ ਨਹੀਂ ਹੋਣਾ ਚਾਹੀਦਾ, ਫਿਰ ਜੇ ਇੱਦਾਂ ਨਹੀਂ ਹੋਣਾ ਚਾਹੀਦਾ ਤਾਂ ਫਿਰ ਇਹ ਹੋਣਾ ਚਾਹੀਦਾ ਆ ਵੀ ਜਿਹੜੇ ਲੋਕ ਸੰਤਾਂ ਨੂੰ ਨਹੀਂ ਲਾਇਕ ਕਰਦੇ ਉਹ ਗੌਰਮੈਂਟ ਦੀ ਹੈਲਪ ਨਾ ਲੈਣ, ਉੱਦਾਂ ਸਿੱਧੇ ਹੋ ਕੇ ਦੇਖਣ, ਹੁਣ ਜਿਹੜੀ ਗੌਰਮੈਂਟ ਹੈਲਪ ਕਰਦੀ ਆ
ਤੇ ਉਸ ਬੰਦੇ ਨੇ ਤਾਂ ਉਹਨੇ ਵੀ ਕਿਸੇ ਦਾ ਆਸਰਾ ਲੈਣਾ ਹੀ ਆ। ਫਿਰ ਦੂਜੇ ਨੰਬਰ 'ਤੇ ਗੌਰਮੈਂਟ ਕੋਲ ਇੰਟੈਲੀਜੈਂਸੀਆਂ ਹੁੰਦੀਆਂ, ਬੜੇ ਸਲਾਹਕਾਰ ਹੁੰਦੇ ਜਿੱਡੇ, ਇਹਨਾਂ ਕੋਲ ਪੜ੍ਹੇ ਲਿਖੇ IAS ਪਰ ਪਤਾ ਨਹੀਂ ਕਿੱਦਾਂ ਦੇ ਹੁੰਦੇ ਆ, ਇਹਨਾਂ ਕੋਲ IAS ਅਫਸਰ ਬੜੇ ਰੱਖਦੇ, ਕਹਿੰਦੇ ਬੜੇ ਸਾਡੇ ਤੇਜ਼ ਆ ਜੇ ਸੰਤ ਜਰਨੈਲ ਸਿੰਘ। ਤੁਸੀਂ 20 ਦਿਨ ਤੁਹਾਡੇ ਕੋਲ ਸੰਤ ਜਰਨੈਲ ਸਿੰਘ ਤੁਸੀਂ ਫੜੀ ਰੱਖਿਆ, ਜੋ ਮਰਜ਼ੀ ਕਰ ਲੈਂਦੇ ਉਦੋਂ ਕਰ ਲੈਂਦੇ, ਜੋ ਕਰਨਾ ਸੀ ਕੀਤਾ ਕਿਉਂ ਨਾ, ਜਦਕਿ ਸੰਤਾਂ ਨੇ ਗ੍ਰਿਫਤਾਰੀ ਦੇਣ ਤੋਂ ਪਹਿਲੋਂ ਅੱਧਾ ਘੰਟਾ ਪਹਿਲੋਂ ਜਿਹੜੀ ਸਪੀਚ ਕੀਤੀ ਆ, ਜਿਉਂਦੀ ਜਾਗਦੀ ਸਪੀਚ ਆ ਸੰਤਾਂ ਦੀ, ਸਾਰਿਆਂ ਕੋਲ ਪਤਾ ਜੇ ਨਹੀਂ ਕਿਹਾ ਸਾਡੇ ਕੋਲ ਲੈ ਜਾਵੇ, ਜਿਹੜੀ ਮਿੱਤੇ ਸੰਤਾਂ ਨੇ ਸਪੀਚ ਕੀਤੀ ਸੀ 20 ਦਿਨ 25 ਦਿਨ ਜੇਲ੍ਹ ਕੱਟਣ ਜਾਣ ਤੋਂ ਪਹਿਲੋਂ ਸਪੀਚ ਕਰ ਰਹੇ ਆ। ਕਹਿੰਦੇ ਸਾਧ ਸੰਗਤ ਜੀ ਤੁਸੀਂ ਸਾਨੂੰ ਕਹਿੰਦੇ ਹਾਂ ਵੀ ਬਾਬਾ ਜੀ ਅਸੀਂ ਗ੍ਰਿਫਤਾਰੀ ਨਹੀਂ ਦੇਣ ਦੇਣੀ, ਇਹ ਤੁਹਾਨੂੰ ਮਾਰ ਦੇਣਗੇ, ਐਂ ਕਰ ਦੇਣਗੇ, ਸ਼ਹੀਦ ਕਰ ਦੇਣਗੇ। ਸੰਤ ਜਰਨੈਲ ਸਿੰਘ ਨੇ ਸਪੀਚ ਕੀਤੀ ਆ, ਕਹਿੰਦੇ ਵੀ ਤਿੰਨ ਮਹੀਨੇ ਮੈਂ ਭੁੱਖਾ ਧਿਆ ਰਿਹਾ ਕਿ ਆਪ ਦੇਖਿਆ, ਅਤੇ ਕਹਿੰਦਾ ਹੋ ਸਕਦਾ ਇਹਨਾਂ ਤੋਂ 3 ਦਿਨ ਨਾ ਰੱਖਿਆ ਸਕੇ, ਤੁਸੀਂ ਕਹਿੰਦਾ ਤਾਂ ਵੀ ਮੈਨੂੰ ਕੁਛ ਨਹੀਂ ਕਰ ਸਕਦੇ। ਕਹਿੰਦੇ ਵੀ ਮੈਂ ਚੈਲੇਂਜ ਕਰਕੇ ਜਾਂਦਾ ਵੀ ਇਹਨਾਂ ਨੂੰ ਕਹੋ ਮੈਨੂੰ 20 ਸਾਲ ਦੀ ਕੈਦ ਕਰਨ, 2 ਸਾਲ ਦੀ ਕੈਦ ਕਰਨ, ਕੜੀਆਂ ਸਮੇਤ। ਕਹਿੰਦੇ ਜੇ ਤਾਂ ਕੌਮ ਨੇ ਛਡਾ ਲਿਆ ਉਸੇ ਤਰ੍ਹਾਂ ਹੀ, ਅਤੇ ਚੜ੍ਹਦੀ ਕਲਾ ਜੇ ਕੌਮ ਨੇ ਛਡਾ ਲਿਆ ਤਾਂ ਵੱਖਰੀ ਗੱਲ ਹੈ, ਜੇ ਕੌਮ ਨੇ ਨਾ ਛਡਾਇਆ ਤਾਂ ਇਹਨਾਂ ਨੇ ਛੱਡਿਆ ਨਾ। ਕਹਿੰਦੇ 20 ਦਿਨਾਂ 25 ਦਿਨਾਂ ਤੋਂ ਬਾਅਦ 'ਚ ਹੱਥ ਕੜੀਆਂ ਸਮੇਤ ਕਹਿੰਦੇ ਸੰਗਤ ਜੇ ਹੋਊਗਾ ਜਕਾਰੇ ਲੱਗਦੇ ਤੁਸੀਂ ਟੇਪਾਂ 'ਚ ਸੁਣ ਸਕਦੇ ਆ, ਕਿੱਡਾ ਵੱਡਾ ਚੈਲੇਂਜ ਸੀ। 25 ਦਿਨ ਸੰਤਾਂ ਨੂੰ ਛੱਡ ਵੀ ਦਿੱਤਾ ਨਾ, ਛੱਡਣਾ ਪਿਆ ਨਾ, ਕੁਐਸਚਨ ਉੱਤਰ ਸਾਰੇ ਸੰਤਾਂ ਨਾਲ ਗੱਲਾਂ ਬਾਤਾਂ ਕਰ ਕਰਕੇ ਸੰਤਾਂ ਦੇ ਕੁਐਸਚਨ ਕੀਤਾ ਸੀ। ਕਹਿੰਦੇ ਸੀ ਤੁਸੀਂ ਜੀ ਗੁਟਕੇ 'ਤੇ ਹੱਥ ਰੱਖ ਕੇ ਬਾਣੀ 'ਤੇ ਹੱਥ ਰੱਖ ਕੇ ਕਹੋ ਵੀ ਸੱਚ ਕਹਾਂਗੇ। ਸੰਤ ਕਹਿਣ ਲੱਗੇ ਵੀ ਬਾਣੀ 'ਤੇ ਹੱਥ ਕਾਹਤੋਂ ਰਖਾਉਣੇ, ਕਹਿੰਦੇ ਤੁਸੀਂ ਸਿੱਖ ਆ। ਜੱਜ ਕਹਿਣ ਲੱਗਾ ਕਹਿੰਦੇ ਵੀ ਤੁਸੀਂ ਹਿੰਦੂਆਂ ਨੂੰ ਕਹਿੰਦੇ ਗੀਤਾ ਦਾ ਰਖਾਉਂਦੇ ਆ, ਮੁਸਲਮਾਨਾਂ ਨੂੰ ਕਹਿੰਦੇ ਕੁਰਾਨ ਦਾ ਹੱਥ ਰਖਾਉਂਦੇ ਆ, ਕਹਿੰਦੇ ਇੱਦਾਂ ਕਾਹਤੋਂ, ਕਹਿੰਦੇ ਕਰਕੇ ਸਿੱਖਾਂ ਦਾ ਇਸ਼ਟ ਗੁਰੂ ਆ। ਕਹਿੰਦੇ ਵੀ ਜੱਜ ਨੂੰ ਕਹਿਣ ਲੱਗੇ ਜੱਜ ਤੈਨੂੰ ਪਤਾ ਵੀ ਮੈਂ ਸਿੱਖ ਆ? ਕਹਿੰਦੇ ਹਾਂ। ਤੈਨੂੰ ਪਤਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ? ਕਹਿੰਦੇ ਹਾਂਜੀ। ਅਤੇ ਕਹਿੰਦੇ ਵੀ ਜੇ ਤੁਹਾਨੂੰ ਇੰਨਾ ਪਤਾ ਵੀ ਸਿੱਖ ਵੱਖਰੇ ਆ, ਸਿੱਖ ਵੱਖਰੀ ਕੌਮ ਆ, ਤੇ ਸਾਨੂੰ 25 ਧਾਰਾ ਵਿੱਚ ਤੁਸੀਂ ਲਿਖਿਆ ਆ ਸੰਵਿਧਾਨ ਦੇ ਵਿੱਚ ਵੀ ਕੇਸਾਧਾਰੀ ਹਿੰਦੂ ਆ, ਜਾਂ ਉੱਥੇ ਚੇਂਜ ਕਰ, ਜਾਂ ਉੱਥੇ ਪਹਿਲਾਂ ਚੇਂਜ ਕਰ, ਫੇਰ ਅਸੀਂ ਮੇਰੇ ਨਾਲ ਗੱਲ ਕਰੀ, ਫੇਰ ਸਹੁੰ ਕਹੂੰਗੇ। ਅਤੇ ਜੱਜ ਕਿੰਨੇ ਦਿਨ ਝੂਠਾ ਰਿਹਾ, ਤਾਂ ਬਾਅਦ ਦੇ ਵਿੱਚ ਜੱਜ ਨੇ ਜਵਾਬ ਦਿੱਤਾ ਕਹਿੰਦਾ ਮੈਂ ਸੰਤ ਨਾਲ ਗੱਲ ਨਹੀਂ ਕਰ ਸਕਦਾ, ਮੈਂ ਤੁਸੀਂ ਨਾਲ ਗੱਲ ਨਹੀਂ। ਉਹ ਕੁਐਸਚਨ ਜਿਹੜੇ ਆ ਛਪੇ ਬੁੱਕਾਂ ਦੇ ਵਿੱਚ ਵੀ ਆਏ, ਇੰਨੀਆਂ ਗੱਲਾਂ ਕੀਤੀਆਂ ਵੀ ਜੇ ਸੰਤ ਨੂੰ 20 ਦਿਨ ਤੁਸੀਂ ਰੱਖਿਆ ਕਰ ਲਓ, ਜੋ ਬਾਹਰ ਹੀ ਤੁਰੇ ਫਿਰਦੇ ਸੰਤ ਚੈਲੇਂਜ ਕਰਕੇ ਰਹਿੰਦੇ ਸੀ ਨਾਲ, ਫਿਰ ਸਾਰਿਆਂ ਨੂੰ ਪਤਾ ਆ ਸਿੰਘ ਜਿਉਂਦੇ ਆ ਅਜੇ ਤਾਈਂ ਜਿਹੜੇ ਸੰਤਾਂ ਨਾਲ ਹੁੰਦੇ ਸੀ। ਅਤੇ CID ਵਾਲੇ ਕਹਿੰਦਾ ਬਾਬਾ ਜੀ ਸਿੰਘ ਭਗੌੜਾ ਆ। ਸੰਤ ਕਹਿੰਦੇ ਤੂੰ ਕੀ ਲੈਣਾ? ਕਹਿੰਦੇ ਤੁਹਾਡੇ ਭਾਅ ਦੇ ਸਾਰੇ ਭਗੌੜੇ ਆ, ਕਹਿੰਦੇ ਤੁਸੀਂ ਇਹਨੂੰ ਸਾਂਭ ਦੇ ਤਾਂ ਕਤਲ ਆ। ਸੰਤ ਕਹਿੰਦੇ ਹੁੰਦੇ ਸੀ ਦਿੱਲੀ ਦੀ ਗੱਲ ਆ, ਸੰਤ ਕਹਿੰਦੇ ਸੀ ਤੁਹਾਡੀ ਨਿਗਾਹ 'ਚ ਭਾਈ ਸਾਰੇ ਹੀ ਕਤਲ ਆ, ਪਰ ਜਿਹਨੂੰ ਗੌਰਮੈਂਟ ਨੇ ਤਾਂ ਕਰਨਾ, ਕਹਿੰਦੇ ਮੈਂ ਸਾਂਭਣਾ ਹੀ ਸਾਂਭਣਾ ਉਹਨੂੰ। ਕਹਿੰਦੇ ਜੇ ਕੋਈ ਫੜਨ ਪਿਆ, ਸੰਤ ਕਹਿੰਦੇ ਜਿੰਨਾ ਚਿਰ ਮੇਰਾ ਸਿਰ ਨਾਲ ਇਹਨਾਂ ਨੂੰ ਤੁਸੀਂ ਹੱਥ ਨਹੀਂ ਲਾ ਸਕਦੇ, ਜੇ ਕਹਿੰਦੇ ਸ਼ਹੀਦ ਹੋ ਗਏ ਤਾਂ ਕਹਿੰਦੇ ਮੇਰੀ ਗਰੰਟੀ ਕੋਈ ਨਹੀਂ। ਹੁਣ ਇੱਦਾਂ ਦੇ ਸੰਤ ਨੂੰ ਗੌਰਮੈਂਟ ਦੇ ਬੰਦੇ ਅੱਜ ਕੱਲ੍ਹ ਜਾਂ ਉਦੋਂ 'ਚੋਂ ਮਰਜ਼ੀ ਕਹੀ ਜਾਣ, ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਕਿਉਂਕਿ ਹੁਣ ਜਿੱਦਾਂ ਅਸੀਂ ਦੇਖਦੇ ਹਾਂ ਨੌਜਵਾਨ ਆ, ਤਕਰੀਬਨ ਵਰਲਡ ਵਾਈਡ ਅਸੀਂ ਜਾਂਦੇ ਹਾਂ, ਬਹੁਤ ਚੜ੍ਹਦੀ ਕਲਾ, ਕੋਈ ਗੱਲ ਨਹੀਂ, ਮਹਾਰਾਜ ਪਰਮਾਤਮਾ ਚੜ੍ਹਦੀ ਕਲਾ ਬਣਾਉਂਦਾ, ਟੀ ਸ਼ਰਟਾਂ। ਫਿਰ ਤੁਸੀਂ ਇਹਦਾ ਅੰਦਾਜ਼ਾ ਆਪ ਲਾ ਸਕਦੇ ਵੀ ਅਸੀਂ ਸਾਹਿਬਜ਼ਾਦੇ ਨੀਹਾਂ ਵਿੱਚ ਖੜ੍ਹੇ ਹੋ ਗਏ ਸੀ ਨਾ, ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਜਦੋਂ ਮਤਲਬ ਸ਼ਹੀਦੀ ਪਾਉਣ ਤੋਂ ਪਹਿਲੇ ਉਹ ਸਾਹ ਘੁੱਟ ਹੁੰਦੇ, ਉਹਨਾਂ ਨੂੰ ਆਖਰੀ ਵਾਰ ਵੀ ਪੁੱਛਿਆ, ਕਹਿੰਦੇ ਤੁਸੀਂ ਹਾਰ ਗਏ ਹਾਂ? ਕਹਿੰਦੇ ਨੇ ਅਸੀਂ ਹਾਰੇ ਨਹੀਂ। ਕਹਿੰਦੇ ਅਸੀਂ ਕਹਿੰਦੇ ਕਾਹਤੋਂ? ਕਹਿੰਦੇ ਅਸੀਂ ਹਾਰ ਮੰਨਦੇ ਨਹੀਂ। ਕਹਿੰਦੇ ਮਹਾਰਾਜ ਤੁਹਾਨੂੰ ਟਾਈਮ ਜਿਹੜਾ ਆਉਂਦਾ ਉਹ ਦੱਸੂਗਾ। ਜਦੋਂ ਬੰਦਾ ਸਿੰਘ ਬਹਾਦਰ ਵਾਲ ਸਿੰਘ ਕੇਸ ਸੀ ਗੁਰੂ ਸਾਹਿਬ ਦੇ ਪੁੱਤਰਾਂ ਦਾ, ਅਤੇ ਆਪਾਂ ਵੀ ਗੁਰੂ ਦੇ ਪੁੱਤਰ ਹਾਂ, ਅਸੀਂ ਨਹੀਂ ਮੰਨਦੇ ਵੀ ਅਸੀਂ ਹਾਰੇ ਹਾਂ। ਕਾਰਨ ਇਹ ਆ ਵੀ ਹਾਰੇ ਅਸੀਂ ਤਾਂ ਹੋਈਏ ਵੀ ਜਿਹੜੀਆਂ ਗੌਰਮੈਂਟਾਂ ਇੰਨੀਆਂ ਤਕੜੀਆਂ ਗੌਰਮੈਂਟਾਂ ਹੋ ਸਕੀਆਂ, ਹੁਣ ਦੀ ਤਾਂ ਬ੍ਰਾਹਮਣਵਾਦੀ ਸਰਕਾਰ ਅਤੇ ਦਿੱਲੀ ਦੀ ਅਸੀਂ ਕੱਖ ਵੀ ਨਹੀਂ ਸਮਝਦੇ ਇਹਨੂੰ, ਠੀਕ ਆ, ਸਾਡੇ ਗਦਾਰ ਬੰਦੇ ਇਹਨਾਂ ਨਾਲ ਥੋੜ੍ਹੇ ਜਿਹੇ ਰਲੇ, ਇਹਨਾਂ ਨੂੰ ਸਹਾਰਾ ਦਿੰਦੇ ਕਰਕੇ ਥੋੜ੍ਹਾ ਜਿਹਾ ਪੋਲੀਟਿਕਸ ਚੇਂਜ ਹੋਈ ਆ। ਤੁਸੀਂ ਦੱਸੋ ਵੀ ਸਾਨੂੰ ਚੌਂਕਾਂ 'ਚ ਵੱਢਦੇ ਹੁੰਦੇ ਸੀ, ਸਾਨੂੰ ਟੋਟੇ ਕਰ ਕਰਕੇ ਝੂੜੀਆਂ 'ਚ ਪਾਉਂਦੇ ਹੁੰਦੇ ਸੀ, ਹੁਣ ਇਹਨਾਂ ਕੋਲ ਕਿਸੇ ਚੌਂਕ ਦੇ ਵਿੱਚ ਸਿੱਖ ਕਹਿਣ ਵੀ ਇੱਥੇ ਸਿੱਖ ਮਾਰਨਾ, ਕਿਤੇ ਵੀ ਵਰਲਡ ਵਾਈਡ ਮਾਰ ਕੇ ਮੰਨਦੇ ਥੋੜ੍ਹਾ, ਝੂਠੀ ਬੋਲਦੇ ਆ, ਝੂਠੀ ਬੋਲਦੇ ਆ, ਮੰਨਦੇ ਹੀ ਨਹੀਂ, ਮਾਰੇ ਵੀ ਆ ਮੰਨਦੇ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਮੰਨ ਗਏ ਤਾਂ ਮਤਲਬ ਇੱਦਾਂ ਹੋ ਸਕਦੀ ਆ, ਚੋਰੀ ਮਾਰਦੇ ਆ, ਚੋਰੀ ਕਰਦੇ ਆ, ਬੁੱਝ ਦਿਲ ਕੋਟ ਬੰਦੇ ਗਲਤ ਉਹ ਆ, ਅਤੇ ਸਾਡੇ ਸੁੱਖੇ ਜਿੰਦੇ ਹੋਣੀ ਤਾਕਤ ਫਾਂਸੀ ਦੇ 'ਤੇ ਜਾ ਕੇ ਵੀ ਕਹਿੰਦੇ ਅਸੀਂ ਕੰਮ ਕੀਤਾ ਖਾਲਿਸਤਾਨ, ਰਾਜਵਾਨ ਤੁਹਾਡੇ ਸਾਹਮਣੇ ਹੀ ਆ, ਉਹ ਕਹਿੰਦਾ ਕਿ ਨਹੀਂ ਕਹਿੰਦਾ ਵੀ ਮੈਂ ਅਸੀਂ ਕੰਮ ਕੀਤਾ ਇਹੋ। ਇਸ ਕਰਕੇ ਆ ਉਹ ਇੱਕ ਨੇ ਕੀਤਾ, ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ, ਉਹ ਮੰਨੇ ਕਿ ਨਹੀਂ? ਉਹ ਕਹਿੰਦੇ ਹਾਂ ਕੀਤਾ। ਸਤਵੰਤ ਸਿੰਘ ਕੇਸ ਨਹੀਂ ਕਰਤਾ ਸੀ? ਕਹਿੰਦਾ ਨਹੀਂ ਕਰਨਾ ਹੀ ਨਹੀਂ। ਉਹਦਾ ਡੈਡੀ ਕਹਿੰਦਾ ਨਹੀਂ ਯਾਰ ਤੂੰ ਸਾਨੂੰ ਕੇਸ ਤਾਂ ਲੜ ਲੈਂਦੇ, ਉਹਦੀ ਜਵਾਨੀ ਸੁਣੋ, ਕਿਤੇ ਗੱਲਾਂ ਉਹਨਾਂ ਦੀਆਂ ਪਰਿਵਾਰ ਜਿਉਂਦੇ ਆ,
उन्हां दे परिवार भी है आप सतवंत सिंह दे छोटे ब्रदर नूं सरवण सिंह नूं असीं आप मिले सी उहदी इत्थे चैनल ते इंटरव्यू चलदी सी चढ़दी कला च उहने हुण वी कहा कहिंदा वी सानूं भावें साडा परिवार मार दिंदे पर जिहड़े नजायज़ सिख दिल्ली च होर वर्ल्ड वाइड ना 84 दे विच मारे आ ना 84 च दंगे कर कर अपने लड़ाई कर करके सानूं नशलकुशी कीती आ साडी कहिंदे उह ना करदे साडा परिवार भावें सारा मार दिंदे सानूं कोई दुख नहीं तां कोई साडे भरा ने काम कीता सी कहने तो भाव आप स्टिल जेडे विन कर रहे हैं क्योंकि सानू किसी जरूरत नाल चौंक च खड़े करके बंद बंद कट्ट की उन्होंने को मतलब जरूरत है नहीं गई ताकत घटी घेरा फेरी धोखे अपने बंद मूहरे ला ला के अपन मार दिया पाए ये गीत भी अगर पाया कि ना भी सिखी के संचालक बन गए सिखी लई कुहाड़े क्यों जो कुहाड़ा है ना वो मूहरे लोहे का बिट लगा हों ना वो लक्कड़ का दस्ता हो फिर ही लक्कड़ वढ़ सकता ते ओ जिहड़ा रोया रुख कुहाड़े वल देख दसता टप जड़ां ते लाया ते अपने ने कुहाड़े जिहड़े सीगे ना ओ बिट हुंदा मूहरे लगा एक्स जिहनूं कहिंदे आ उहदे तों कोई नहीं डरिया रुख ते जदों विच दसता पा के आंदा कि ओह रुख सारे रोण लग पए कहिंदे वी हुण असीं मारे आ कहिंदे कदों कहिंदे साडा ही कदों इहदे विच जिहड़ा हैंडल फड़ के आ गया ना इहने सानूं हुण वढ़ना ਉਹ ਨੀਤੀ ਚੱਲਦੀ ਆ ਨਹੀਂ ਤਾਂ ਸਿੱਖ ਕਦੀ ਨਹੀਂ ਮਰ ਸਕਦੇ ਨਾ ਮਰਨੇ ਹੀ ਆ ਦਰਬਾਰ ਸਾਹਿਬ ਤੇ ਹਮਲਾ ਹੋ ਹੀ ਨਹੀਂ ਸੀ ਸਕਦਾ ਜੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਸਹਿਮਤੀ ਨਾ ਦਿੰਦਾ ਉਹਨਾਂ ਨੂੰ ਹਰੀ ਝੰਡੀ ਨਾ ਦਿੰਦੀ ਉਹਨਾਂ ਦੇ ਲਿਖਤੀ ਚਿੱਠੀਆਂ ਸਾਰੀਆਂ ਸਾਹਮਣੇ ਆ ਵਾਈਟ ਉਹ ਆ ਹੀ ਨਹੀਂ ਸੀ ਸਕਦੇ ਤੇ ਕਰ ਹੀ ਨਹੀਂ ਸਕਦੀ